हाँ जी सत श्री अकाल जी सारिया नू। बड़े जाने दी वीडियो से रिक्वेस्ट हो ना भाई जी ट्रक का टूर दो ट्रक का टूर दो। तो मैं क्या अपनी कंपनी च 3 नवे ट्रक आए ने। ट्रक हैगा जी कैनवर्थ 680 ये नाल दे 3 आए ने। तो मैं सोचा अज तुहानू तुसी ट्रक के टूर तो आदा मैं नहीं कहता भी मैनू बहुत पता वा पर तुसी ट्रक के टूर बहुत ज़्यादा इंटरनेट पर ऑलरेडी वेखे ने है ना जिदे विच अंदरों दिखाउंदे ने भी आ फ्रिज आ आ चुल्हा वा इत्थे आपां कपड़े रख दिंदे आ। वो तो हुंदा ट्रक का कैबिन है ना जिहड़ा असल ट्रक आ है ना जिहदे लई आपां एक्सट्रा पैसे पे करते हैं वो हुंदा जी ट्रक का मैकेनिज़म उहदे विच जिद्दां ला लो है ना भी रीयर एंड आ गया है ना ट्रक का इंजन। चलो मोटी आपां सिंपल भाषा च गल करते हैं। सब तो मेन कंपोनेंट जिहड़ा किसी भी ट्रक दे विच हैगा वो हैगा जी ट्रक का इंजन। तो आपू हूँ बड़े सारे मैं देखता रोड के उत्ते बड़े सारे अपने ड्राइवर भी मिलते हैं वो ट्रक बहुत सोहना चलाते हैं उन्होंने बल्कि कोई इस मैं किसी का नुक्स नहीं क्ढन दिया मैं अपना तुम उदा हो सकता मेरा वीर कोई वो वीडियो वेखे तो उन्होंने भी थोड़ी जी नॉलेज मिल जाए है ना। अपन ट्रक के पार्ट्स बारे जीरो नॉलेज आ मैनू मैं भी उन्होंने चुका पहला क्योंकि जो मैं ट्रक चला स्टार्ट किया ना मेरा ध्यान सिर्फ स्टेयरिंग ही हों मैं भी नहीं कभी हुड खोलता हों। तो मैं कई वीर ऐसे जानता वा जो ड्राइविंग करते हैं जिन्होंने वो दो दो महीने कभी ट्रक का हुड खोल के नहीं वेखते। तो जो उन्होंने कोई कह दूगा ना जिदा फिर ट्रक च कोई प्रॉब्लम तो चलो आई जाती है ट्रक च है ना पर प्रॉब्लम आप आइडेंटिफाई किदा करा जब तक आपू पार्ट्स बारे नहीं पता है ना कि पार्ट्स की आ टर्बो की आ है ना EGR कूलर की है ना कूलेंट का लैवल लो होने की हो जाता। तो ये भाजी हूँ ने ये नाल दे 3 ट्रक आए हैं जी अपनी कंपनी च। तो आप अज ट्रक का टूर अपने वालों कोशिश करूँगा मैनू नहीं पता किदां दी वीडियो बनूगी पर फिर भी तुहानू मैं अपनी समझ मुताबक है ना ट्रक का टूर करके दिखाऊँगा तो होपफुली यू गाइस विल लाइक इट। तो आ ट्रक आ तो आप इतों शुरुआत करते हैं। तो ट्रक से जाने तो पहला भाई जी मिलते हैं ਡਰਾਈਵਰੀ ਕਰਿਆ ਤਕਰੀਬਨ 1.5 ਸਾਲ ਤੇ ਉਹਦੇ ਬਾਅਦ ਆਪਣਾ ਲੈ ਲਿਆ। ਹਾਂ ਉਦੋਂ ਬਾਅਦ ਪਹਿਲਾਂ ਵੀਰ ਜੀ ਨੇ ਲਿਆਂਦਾ ਸੀਗਾ ਇੱਕ ਲਿਆਂਦਾ ਸੀ ਪਹਿਲਾਂ ਅਸੀਂ ਹਾਂਜੀ ਸੈਂਚਰੀ ਟਰੱਕ ਲਿਆਂਦਾ ਸੀ 2004 ਦੇ ਵਿੱਚ ਠੀਕ ਉਦੋਂ ਬਾਅਦ ਪਹਿਲਾਂ ਲੌਂਗ ਤੇ ਚੱਲਿਆ ਟੈਲਸ ਟੈਕਸਸ ਨੂੰ ਹਾਂਜੀ ਹਾਂਜੀ ਉਦੋਂ ਬਾਅਦ ਫਿਰ ਇੱਥੇ ਗੋਰੇ ਨਾ ਪੈਨਸਿਲਵੇਨੀਆ ਦੀ ਕੰਪਨੀ ਸੀਗੀ ਠੀਕ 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 ਤੇ ਉਸ ਤੋਂ ਪਹਿਲਾਂ ਕਿਹੜਾ ਕੰਮ ਕੀਤਾ ਤੁਸੀਂ ਟਰੱਕ ਤੋਂ ਉਦੋਂ ਪਹਿਲਾਂ ਗੈਸ ਸਟੇਸ਼ਨ ਤੇ ਉਹ ਇੱਕ ਹੀ ਆ ਪਹਿਲਾਂ ਤਾਂ ਗੈਸ ਸਟੇਸ਼ਨ ਸਾਹਮਣਾ ਇੱਥੇ ਹੋ ਸਾਰਿਆਂ ਨੂੰ ਹਾਂਜੀ ਹਾਂਜੀ ਜਾਂ ਸਟੋਰ ਜਾਂ ਗੈਸ ਸਟੇਸ਼ਨ ਤੇ ਆ ਜੋ ਭਾਜੀ ਦੇ ਵੱਡੇ ਭਰਾ ਭਾਈ ਤੁਹਾਡੇ ਕੋਲ ਅੱਜ ਕੰਮ ਹੈ2 ढाई साल ट्रेले अपने भी ट्रक ने हुण 3 ट्रक रीसेंटली आपां कंपनी दे विच ऐड कीते ने। ते पहलां आपां ट्रक अंदरों दिखा दिंदे सारे जणे वेखणा चाहुंदे भी अंदरों ट्रक किद्दां दा भाई तुसीं इधरों चलो मैं दूजे पासे आउणा। आ ट्रक हैगा जी कैनवर्थ दा 680 ते ਪਹਿਲਾਂ ਅੰਦਰੋਂ ਇਹਦਾ ਧਾਮਾ ਝਾਮਾ ਵੇਨੇ ਕੀ ਹਿਸਾਬ ਦਾ ਆ ਜੀ ਟਰੱਕ ਬ੍ਰਾਂਡ ਨਿਊ ਟਰੱਕ ਆ ਹਜੇ ਇਹ ਗਿਆ ਨਹੀਂ ਸੜਕ ਦੇ ਹੈ ਨਾ ਸੋਰੀ ਬਾਈ ਜਿੱਦਾਂ ਕਹਿੰਦੇ ਨਵੀਂ ਗੱਡੀ 'ਚ ਸਮੈਲ ਹੁੰਦੀ ਹੁੰਦੀ ਨਾ ਟਰੱਕ ਨਿਊ ਕਾਰ ਫਰੈਸ਼ ਸਮੈਲ ਸਟਾਰਟ ਪੈ ਰਹਿੰਦਾ ਬਾਈ ਇਹ 'ਚ ਫਿਰ ਆਵਾਜ਼ ਜ਼ਿਆਦਾ ਹੋਣੀ ਇਹ ਮਾਡਲ ਹੈਗਾ ਜੀ 2021 2 ਇੰਚ ਬੈੱਡ ਨੇ ਤੇ ਇੱਥੇ ਆਪਣਾ ਟੇਬਲ ਵਗੈਰਾ ਫ੍ਰਿਜ ਵਾਰੀ ਚ ਪਿੱਛੋਂ ਹੀ ਇਹੀ ਲਾਉਣੀ ਪੈਣੀ ਨਾ ਨਾਲ ਇਹ ਸਾਰਾ ਕੁਝ ਫੁੱਲੀ ਲੋਡਡ ਟਰੱਕ ਆ ਇਹ ਫੁੱਲੀ ਲੋਡਡ ਟਰੱਕ ਨੇ ਲੋਡਡ ਟਰੱਕ ਨੇ ਤੇ ਆ ਫ੍ਰਿਜ ਐਵਰੀਥਿੰਗ ਇਨ ਨੇ ਬਾਕੀ ਆ ਚੀਜ਼ਾਂ ਆਪਾਂ ਸਾਰੇ ਆਲਰੇਡੀ ਦੇਖ ਚੁੱਕੇ ਆ ਹਨਾ ਹਰੇਕ ਬੰਦੇ ਨੇ ਅੰਦਰੋਂ ਟਰੱਕ ਦਿਖਾਤਾ ਵਾ ਟਰੱਕ ਬਹੁਤ ਸੋਹਣਾ ਇੱਕ ਵਾਰੀ ਬਾਈ ਮੜਾ ਡੈਸ਼ਬੋਰਡ ਆਨ ਕਰਿਓ ਜਿਹੜਾ ਫੁੱਲੀ ਲੋਡਡ ਟਰੱਕ ਹੁੰਦਾ
ਇਹਦਾ ਭਾਜੀ ਤੁਸੀਂ ਦੱਸੋ ਕੀ ਵਾਧਾ ਹੁੰਦਾ ਵੀ ਇਹ ਚ ਗੇਜਾਂ ਕੁਝ ਫੁੱਲੀ ਰਿਲੇਟਡ ਦੀਆਂ ਗੇਜਾਂ ਤਕਰੀਬਨ ਸਾਰੀਆਂ ਹੁੰਦੀਆਂ ਨੇ ਇਹਦੇ ਵਿੱਚ ਵਾਟਰ ਗੇਜ ਆ ਆਇਲ ਪ੍ਰੈਸ਼ਰ ਦੀ ਬੈਟਰੀ ਦੀ ਆਰ ਪੀ ਐਮ ਦਾ ਸਾਹ ਹੁੰਦੀ ਆ ਫਿਊਲ ਟੈਂਕ ਹਾਂਜੀ ਤੇ ਡੈਫ ਵਾਲੀ ਆ ਤੇ ਆਪਣਾ ਪ੍ਰਾਇਮਰੀ ਤੇ ਸੈਕੰਡਰੀ ਏਅਰ ਟੈਂਕ ਦੀ ਠੀਕ ਹੈ ਤੇ ਆਪਾਂ ਜਦੋਂ ਬ੍ਰੇਕ ਲਾਗ ਤਾਂ ਬ੍ਰੇਕ ਅਪਲਾਈ ਦੇ ਟੈਂਕ ਹੁੰਦਾ ਠੀਕ ਤੇ ਬਿਲਟ ਇਨ ਜੀਪੀਐਸ ਵਿੱਚ ਹਾਂ ਬਿਲਟ ਇਨ ਨੈਵੀਗੇਸ਼ਨ ਲਾਇਆ ਬ੍ਰੈਂਡ ਨਿਊ ਇਹਦੇ ਵਿੱਚ ਉਹਨਾਂ ਨੇ ਕੈਮਰਾ ਵੀ ਲੱਗਾ ਹੋਇਆ ਇਹਦੇ ਵਿੱਚ ਕੈਮਰਾ ਵੀ ਆਫ ਹੈਗਾ ਇਹਦੇ ਵਿੱਚ ਕੈਮਰਾ ਵੀ ਲੱਗਿਆ ਹੋਇਆ ਇਹਦੇ ਵਿੱਚ ਉਹ ਠੀਕ ਤੇ ਆ ਕਿੰਨੇ ਅੰਪੇਅਰ ਕੱਢ ਰਹੇ ਆ ਅੱਛਾ ਬੈਟਰੀ ਅਲਟਰਨੇਟਰ ਠੀਕ ਹੈ ਤੇ ਆ ਰੀਅਲ ਐਕਸਲ ਤਾਂ ਅੱਛਾ ਇਹਨਾਂ ਦਾ ਟੈਂਪਰੇਚਰ ਹੁੰਦਾ ਹਾਂ ਰੀਅਲ ਐਕਸਲ ਦਾ ਤੇ ਫਰੰਟ ਐਕਸਲ ਦਾ ਸਸਪੈਂਸ਼ਨ ਜਦੋਂ ਆਪਾਂ ਵੇਟ ਚੱਕਨੇ ਉਹ ਉਹਦਾ ਵੇਟ ਅੱਛਾ ਤੇ ਫਿਊਲ ਫਿਲਟਰ ਜਦੋਂ ਇਹਦੇ ਵਿੱਚੋਂ ਫਿਲ ਅਪ ਆਪਣਾ ਉਹਦਾ ਪ੍ਰੈਸ਼ਰ ਠੀਕ ਹੈ ਕਲੋਜ਼ ਹੋਣ ਲੱਗਦਾ ਤਾਂ ਉੱਠਣ ਲੱਗ ਜਾਂਦੀ ਹੈ ਗੇਜ ਆ 에ਅਰ ਫਿਲਟਰ ਦੀ ਆ ਆ ਜਿਹੜੀਆਂ ਗੇਜਾਂ ਨੇ ਕਾਮ ਟਰੱਕ 'ਚ ਨਹੀਂ ਹੁੰਦੀਆਂ ਇਹ ਜਦੋਂ ਫੁੱਲੀ ਲੋਡਡ ਆਪਾਂ ਟਰੱਕ ਲੈਨੇ ਆ ਉਹਦੇ ਵਿੱਚ ਹੀ ਆਪਸ਼ਨ ਹੁੰਦੇ ਆ ਤੇ ਚਲੋ ਜਿਹੜਾ ਮੇਨ ਬਾਕੀ ਗੇਜਾਂ ਇਹਦੇ ਵਿੱਚ ਆ ਗਈਆਂ ਜੀ ਆ ਅੱਛਾ ਇਹਦੇ ਵਿੱਚ ਵੀ ਗੇਜਾਂ ਇਹਦੇ ਵਿੱਚ ਵੀ ਨੇ ਜਿਹੜੀਆਂ ਰਹਿੰਦੀਆਂ ਠੀਕ ਇਹਦੇ ਵਿੱਚ ਆਇਲ ਟੈਂਪਰੇਚਰ ਦੀ ਆ ਟਰਬੋ ਬੂਸਟ ਦੀ ਆ ਵੀ ਟਰਬੋ ਕਿੰਨਾ ਪ੍ਰੈਸ਼ਰ ਕੱਢ ਰਿਹਾ ਬਾਹਰ ਅੱਛਾ ਡੀਪ ਡੀਹੀਐਫ ਦੀ ਉਹਦੀ ਅਸੀਂ ਕਲੀਨ ਫਿਟ ਦੇ ਆ ਰਿਹਾ ਸਟੇਟਸ ਵੀ ਕਿੰਨਾ ਭਰ ਚੁੱਕਿਆ ਤੇ ਕਿੰਨਾ ਕਲੀਨ ਕਾਉਂਟ ਤੇ ਰਹਿੰਦਾ ਠੀਕ ਠੀਕ ਟੋਰਕ ਹਾਂ ਐਵਰੇਜ ਪਰ ਮਾਈਲ ਫਿਊਲ ਦੀ ਐਵਰੇਜ ਦਾ ਵੀ ਮੀਟਰ ਇਹਦੇ ਵਿੱਚ ਠੀਕ ਆ ਟੋਰਕ ਬਗੈਰ ਡੀਜ਼ਲ ਦੀ ਉਹਦੀ ਪਾਵਰ ਇੰਜਨ ਦੀ ਟੋਰਕ ਓਕੇ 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 ਤੇ ਬਾਕੀ ਆਦ ਆਪਾਂ ਨੂੰ ਪਤਾ ਹੀ ਹੈ ਜਿਹੜੀਆਂ ਬ੍ਰੇਕਾਂ ਹੁੰਦੀਆਂ ਹਾਂਜੀ ਹਾਂਜੀ ਤੇ ਜਿਹੜਾ ਮੇਨ ਟਰੱਕ ਹੁੰਦਾ ਨਾ ਇਹ ਤੇ ਹੁੰਦਾ ਸਿਰਫ ਟਰੱਕ ਦਾ ਕੈਬਿਨ ਜਿਹੜਾ ਮੇਨ ਟਰੱਕ ਹੈ ਜਿਹਦੇ ਕਰਕੇ ਆਪਾਂ ਐਕਸਟਰਾ ਪੈਸੇ ਦਿੰਨੇ ਉਹ ਹੁੰਦਾ ਇੰਜਨ ਤੇ ਭਾਜੀ ਬੜੇ ਸਾਰੇ ਬੰਦੇ ਆ ਜਿਹੜੇ ਟਰੱਕ ਤੇ ਚਲਾਉਣ ਦੇ ਹਨ ਤੇ ਪਰ ਉਹਨਾਂ ਨੂੰ ਇੰਜਨ ਬਾਰੇ ਆਪਾਂ ਜ਼ੀਰੋ ਨੌਲੇਜ ਨਹੀਂ ਕਹਿੰਦੇ ਪਰ ਉਹਨਾਂ ਨੂੰ ਬਹੁਤ ਘੱਟ ਨੌਲੇਜ ਆ ਕਈ ਵਾਰੀ ਉਹਨਾਂ ਨੂੰ ਪਾਰਟਸ ਹੀ ਨਹੀਂ ਆਈਡੈਂਟੀਫਾਈ ਕਰਨੇ ਹੁੰਦੇ ਜੇ ਕਿਸੇ ਨੂੰ ਕਹੋ ਵੀ ਟਰਬੋ ਕਿਹੜੀ ਉਹਨੂੰ ਬੰਦੇ ਨੂੰ ਪਤਾ ਹੀ ਨਹੀਂ ਵੀ ਟਰਬੋ ਕਿੱਦਾਂ ਦੀ ਹੁੰਦੀ ਹੈ ਨਾ ਤੇ ਆਪਾਂ ਆਪਣਾ ਮੇਨ ਮਕਸਦ ਅੰਦਰੋਂ ਦਿਖਾਉਣਾ ਨਹੀਂ ਆਪਣਾ ਮੇਨ ਮਕਸਦ ਆ ਬਾਹਰੋਂ ਦਿਖਾਉਣਾ ਤੇ ਆਪਾਂ ਬਾਹਰ ਜਾ ਕੇ ਦਿਖਾਉਂਦੇ ਹਾਂ ਬਾਕੀ ਨਵੇਂ ਡਰਾਈਵਰ ਨੂੰ ਅੱਜ ਕੱਲ੍ਹ ਨਹੀਂ ਪਤਾ ਹੈ ਨਾ ਲਾਇਸੈਂਸ ਲੈਣ ਦੇ ਉਹ ਕਹਿੰਦੇ ਡਰਾਈਵਰ ਤਾਂ ਹਜੇ 70 ਮੈਂ ਵੀ ਨਹੀਂ 100% ਹੈਗਾ ਤੇ 16 ਸਾਲ ਹੋ ਗਏ ਚਲਾਉਂਦੇ ਨੂੰ ਹਾਂ ਮੈਂ ਵੀ 70% ਆ ਵੀ 100% ਮੈਂ ਵੀ ਡਰਾਈਵਰ ਨਹੀਂ ਹੈਗਾ ਆਹੋ ਉਹ ਆਟੋ ਟਰੱਕ ਆ ਗਏ ਅੱਜ ਕੱਲ੍ਹ ਲੈ ਕੇ ਕਹਿੰਦੇ ਨੇ ਬਸ ਮੈਂ ਡਰਾਈਵਰ ਲਾਇਸੈਂਸ ਲੈ ਡਰਾਈਵਰੀ ਤਾਂ ਸਾਰੀ ਉਮਰ ਹੀ ਬੰਦੇ ਨੂੰ ਸਿੱਖਣ ਨੂੰ ਮਿਲਦੀ ਆ ਐਵਰੀ ਡੇ ਤੁਹਾਨੂੰ ਲਰਨ ਕਰਨ ਨੂੰ ਕੁਛ ਮਿਲਦਾ ਅੱਜ ਹੋਰ ਕੱਲ ਨੂੰ ਹੋਰ ਤੇ ਕਹਿਣ ਦਾ ਮਤਲਬ ਇਹ ਹੈ ਜਦੋਂ ਆਪਾਂ ਨੂੰ ਖਾਲੀ ਟਾਈਮ ਹੁੰਦਾ ਨਾ ਟਰੱਕ ਜਿਹੜੇ ਵੀ ਡਰਾਈਵਰ ਵੀਰ ਇੱਥੇ ਕਰਦੇ ਜਦੋਂ ਵੀ ਤੁਹਾਡੇ ਕੋਲ ਖਾਲੀ ਟਾਈਮ ਆ ਹਨਾ ਆਪਾਂ ਨੂੰ ਪਤਾ ਆਪਾਂ ਨੂੰ ਆਪਣੇ ਆਪ ਨੂੰ ਐਂਟਰਟੇਨ ਕਰਨਾ ਆਪਾਂ ਯੂਟਿਊਬ ਤੇ ਵੀਡੀਓ ਵੇਖਣੀ ਆ ਜੋ ਵੀ ਕਰਨੀ ਆ ਪਰ ਮਾੜਾ ਮੋਟਾ ਜੇ ਤੁਸੀਂ ਆਪਣੇ ਆਪ ਨੂੰ ਕੋਸ਼ਿਸ਼ ਕਰਨਾ ਚਾਹੋ ਨਾ ਇੰਟਰਨੈਟ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਵਿੱਚ ਤੁਹਾਨੂੰ ਟਰੱਕ ਦੀ ਨੌਲੇਜ ਨਾਲ ਵਾਧਾ ਹੁੰਦਾ ਤੇ ਜਦੋਂ ਜਿਹੜੀ ਤੁਹਾਡੀ ਨੌਲੇਜ ਇੱਕ ਐਸਾ ਗਹਿਣਾ ਵਾ ਤੁਹਾਡੇ ਕੋਈ ਖੋ ਨਹੀਂ ਸਕਦਾ ਹਨਾ ਇੱਕ ਵਾਰੀ ਤੁਹਾਨੂੰ ਕਿਸੇ ਚੀਜ਼ ਦਾ ਪਤਾ ਲੱਗ ਗਿਆ ਤੁਹਾਨੂੰ ਪੂਰੀ ਉਮਰ ਭਰ ਯਾਦ ਰਹੂਗਾ ਤੇ ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ ਜੀ ਗੱਲ ਇਹ ਆ ਨਾ ਤੇ ਸਿੰਘ ਨਾਲੇ ਪਲੱਸ ਜਦੋਂ ਤੁਹਾਨੂੰ ਕੋਈ ਹੈਪਨ ਹੁੰਦਾ ਨਾ ਕੋਈ ਚੀਜ਼ ਤੁਹਾਨੂੰ ਪਤਾ ਵੀ ਆ ਖਰਾਬ ਹੋਈ ਆ ਉਹ ਤੁਹਾਨੂੰ ਦਿਮਾਗ 'ਚ ਰੱਖਣੀ ਪੈਣੀ ਚਾਹੀਦੀ ਆ ਹਾਂਜੀ ਵੀ ਆ ਹੋਇਆ ਕਿਉਂ ਹੋ ਸਕਦਾ ਨੈਕਸਟ ਟਾਈਮ ਫੇਰ ਪ੍ਰੋਬਲਮ ਪਹਿਲਾਂ ਤੁਸੀਂ ਉਹ ਦੇਖੋ ਮੈਂ ਪੁਰਾਣੀ ਵਾਲੀ 에ਅਰ ਰਿਪੇਅਰ ਕਰਾਈ ਸੀ ਵੀ ਉਹ ਤਾਂ ਨਹੀਂ ਪ੍ਰੋਬਲਮ ਆ ਗਈ ਸੇਮ ਥਿੰਗ ਹਾਂਜੀ ਹਾਂਜੀ ਪਹਿਲਾਂ ਤੁਸੀਂ ਉਹਦੀ ਆਈਡੈਂਟੀਫਾਈ ਕਰੋ ਫਿਰ ਜੇ ਉਹ ਠੀਕ ਆ ਫਿਰ ਹੋਰ ਲੱਭੋ ਮੈਂ ਤੁਹਾਨੂੰ ਇੱਕ ਐਕਸਪੀਰੀਅੰਸ ਇਹ ਦੱਸਦਾ ਸਾਡੇ ਟਰੱਕ ਨਾਲ ਕੋਈ ਵੀ ਹੁੰਦਾ ਨਾ ਜਿੱਦਾਂ ਟਰੱਕ ਅਸੀਂ ਭਾਜੀ ਨੂੰ ਕਹਿੰਦੇ ਭਾਜੀ ਟਰੱਕ ਅੱਜ ਇਦਾਂ ਕਰਦਾ ਹੈ ਨਾ ਫੋਰ ਐਗਜ਼ਾਮਪਲ ਅੱਜ ਟਰੱਕ ਜ਼ੋਰ ਨਹੀਂ ਮਾਰਦਾ ਤੇ ਭਾਜੀ ਨੂੰ ਐਕਸਪੀਰੀਅੰਸ ਹੁਣ ਇੰਨਾ ਜ਼ਿਆਦਾ ਹੋ ਚੁੱਕਾ ਹਨਾ ਭਾਜੀ ਕਿਉਂਕਿ ਭਾਜੀ ਨਾਲ ਇਹ ਚੀਜ਼ਾਂ ਸਭ ਵਾਪਰ ਚੁੱਕੀਆਂ ਨੇ ਜਿਹੜੀਆਂ ਰੋਡ ਤੇ ਸਾਡੇ ਨਾਲ ਵਾਪਰ ਸਕੀਆਂ ਨੇ ਨਾਲੇ ਇੱਥੋਂ ਹੀ ਕਰਿਆ ਨਾ ਮੈਂ ਤੇ ਮੇਰਾ ਵੱਡਾ ਬ੍ਰਦਰ ਮੇਜਰ ਸਿੰਘ ਢਿੱਲੋਂ ਅਸੀਂ ਦੋਨੇ ਇੱਥੇ ਪਹਿਲਾਂ ਜਦੋਂ ਸਟਾਰਟ ਕਰ ਇੱਕੇ ਟਰੱਕ ਸੀਗਾ ਦੁਆ ਜਬ ਫਿਰ ਦੁਆ ਲਿਆਂਦਾ ਸੀਗਾ ਹਾਂਜੀ ਤੇ ਜੋ ਉਹ ਤਾਂ ਫਿਰ ਅਸੀਂ 5 ਕਰ ਲਏ ਸੀਗੇ ਠੀਕ ਠੀਕ ਉਸ ਤੋਂ ਬਾਅਦ ਡਰਾਈਵਰ ਰੱਖ ਲਏ ਡਰਾਈਵਰ ਨੇ ਪਾਰਕ ਕਰ ਜਾਣਾ ਆ ਕੰਮ ਕਰ ਦਿਓ ਜੀ ਕਿਉਂ ਬੜੇ ਬ੍ਰਦਰ ਦਾ ਕੰਮ ਕਰਿਆ ਫੋਰਮੈਨੀ ਦਾ ਇੰਡੀਆ ਠੀਕ ਤੇ ਚੱਲ ਉਹਦੇ ਨਾਲ ਲੱਗ ਕੇ ਅਸੀਂ ਦੋਨਾਂ ਨੇ ਕਰਦੇ ਰਹਿਣਾ ਇੱਥੇ ਕੰਮ ਉਹਨਾਂ ਦਾ ਟਰੱਕਾਂ ਥੱਲੇ ਆਪਣਾ ਮੰਡੇ ਟੂ ਸੈਚਰਡੇ ਕੰਮ ਕਰਨਾ ਸੰਡੇ ਵਾਲੇ ਦਿਨ ਆਪਣਾ ਕੰਮ ਕਰਨਾ ਟਰੱਕਾਂ ਦਾ ਇੱਕ ਦਿਨ ਹੁੰਦਾ ਸੀਗਾ ਤੇ ਆ ਵੀ ਗੱਲ ਜਿਹੜੇ ਹੁਣ ਆਪਾਂ ਇੰਡੀਆ 'ਚ ਰਹਿ ਕੇ ਆਪਾਂ ਕਈ ਜਣੇ ਸੋਚਦੇ ਆ ਵੀ ਪਤਾ ਨਹੀਂ ਜਿਹੜਾ ਬਾਹਰ ਚੱਲ ਗਿਆ ਉਹਨੇ ਆਪਣੇ ਆਪ ਅਮੀਰ ਹੋ ਹੀ ਜਾਣਾ ਵਾ ਇਦਾਂ ਨਹੀਂ ਹੁੰਦਾ ਵੀਰੋ ਮਿਹਨਤ ਤੁਹਾਨੂੰ ਇੰਡੀਆ ਨਾਲੋਂ ਵੀ ਤੁਸੀਂ ਜਿੰਨੀ ਮਿਹਨਤ ਤੁਸੀਂ ਇਸ ਟਾਈਮ ਇੰਡੀਆ ਤੇ ਕਰ ਰਹੇ ਜੇ ਉਦੋਂ ਦੁੱਗਣੀ ਤਿੱਗਣੀ ਕਰਨੀ ਪੈਂਦੀ ਆ ਤਿੱਗਣੀ ਮੈਂ ਕਹਿੰਦਾ ਭਾਈ ਚਾਰ ਗੁਣੀ ਮਿਹਨਤ ਕਰੋਗੇ ਤਾਂ ਹੀ ਕਾਮਯਾਬ ਹੋਗੇ ਨਹੀਂ ਤਾਂ ਇੱਥੇ ਵੀ ਤੋਰੀ ਫੁਲਕਾ ਹੀ ਆ ਨਾ ਜੇ ਤੁਸੀਂ ਆਮ ਦੀ ਐਸ਼ ਦੀ ਜ਼ਿੰਦਗੀ ਨਹੀਂ ਹੈਨਾ ਉਹ ਤਾਂ ਫਿਰ ਬੰਦਾ ਇਕੱਲਾ ਸਰਵਾਈਵ ਕਰੂ ਉਹ ਵੀ ਆਪਣਾ ਟੱਬਰ ਦਾ ਨਹੀਂ ਇਕੱਲਾ ਆਪਣੀ ਜੋ ਵੀ ਆ ਰੈਂਟ ਵਗੈਰਾ ਜਾਂ ਆਪਣੀ ਰੋਟੀ ਪਾਣੀ ਚੱਲੂਗਾ ਜੇ ਤੁਸੀਂ ਨਹੀਂ ਹਾਰਡ ਮਿਹਨਤ ਕਰਦੇ ਇੱਥੇ ਆਏ ਆ ਮਿਹਨਤ ਕਰਨੇ ਆ ਜੇ ਤੁਸੀਂ ਕੁਝ ਬਣਾਉਣਾ ਹਾਂਜੀ ਰਾਈਟ ਜੇ ਸੈਟਲ ਹੋਣਾ ਜ਼ਿੰਦਗੀ ਦੇ ਵਿੱਚ ਠੀਕ ਨਹੀਂ ਠੀਕ ਇਹੀ ਹੁੰਦੀ ਆ 50 ਸਾਲ ਤੋਂ ਪਹਿਲਾਂ ਪਹਿਲਾਂ ਹੁੰਦੀ ਆ ਬੰਦੇ ਨੂੰ ਜਦੋਂ ਬੰਦਾ ਜੰਗੇ ਚਾਹੁੰਦਾ ਹਾਂਜੀ ਸੈਟ ਹੋਣ ਦੀ ਉਹਦੇ ਤੱਕ ਦੱਬ ਕੇ ਕੰਮ ਕਰ ਲਵੇ ਉਦੋਂ ਬਾਅਦ ਰਿਲੈਕਸ ਹੋ ਕੇ ਕਰੀਏ ਵੀ ਚਲੋ ਹੁਣ ਸੈਟ ਆ ਆਪਣਾ ਕੰਮ ਤੇ ਆ ਵੀ ਦੱਸ ਭਾਈ ਆ ਕੀ ਚੀਜ਼ ਇਹ ਸੀਵੀ ਆ ਜੀ ਆਪਾਂ ਜਦੋਂ ਹਾਈਵੇ ਤੇ ਆਨ ਕਰੇ 19 ਨੰਬਰ ਚੈਨਲ ਹੁੰਦਾ ਸੀਵੀ ਦਾ ਜਦੋਂ
ਤੇ ਫਿਰ ਉਹ ਕਹਿੰਦੇ ਨੇ ਸੀਵੀ ਦਾ ਫਲਾਣਾ ਨੰਬਰ ਚੈਨਲ ਆਨ ਕਰ ਲਓ ਤੁਸੀਂ ਸੀਵੀ ਤੇ ਕਾਲ ਕਰਾਂਗੇ ਠੀਕ ਠੀਕ ਹਾਂ ਇਸ ਕਰਕੇ ਹਰ ਟਰੱਕ ਦੇ ਵਿੱਚ ਇਹ ਵੀ ਜ਼ਰੂਰੀ ਹੈ ਨਾ ਸੀਵੀ ਵੀ ਲੱਗਣੀ ਚਲੋ ਭਾਈ ਵੇਖੀਏ ਮੋਟਰ ਇਹਦੀ ਓਕੇ ਜੀ ਓਕੇ ਜੀ ਆਏ ਜੀ ਦੂਜੇ ਪਾਸੇ ਸ਼ੁਰੂਆਤ ਕਰਦੇ ਹਾਂ ਇਹ ਭਾਜੀ ਪਹਿਲਾਂ ਦੱਸੋ ਵੀ ਇਹ ਮੋਟਰ ਆ ਜੀ ਆਈ ਐਕਸ ਐਕਸ ਆਈ ਐਕ ਇਹ ਹੁਣ ਕਾਮਸ ਦੀ ਐਕਸ 15 ਮੋਟਰ ਕੱਢਤੀ ਪਹਿਲਾਂ ਸੀ ਆਈ ਐਕਸ ਐਕਸ ਕਾਮਸ ਦੀ ਇਹ 505 ਇਹਦੀ ਹਾਊਸ ਪਾਵਰ ਠੀਕ ਤੇ ਇਹਨਾਂ ਨੇ ਬਹੁਤ ਕੁਝ ਇਹਦੇ ਵਿੱਚ ਚੇਂਜ ਕਰਤਾ ਠੀਕ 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 ਤੇ ਕਾਮਸ ਦੀ ਪਛਾਣ ਕੀ ਹੈ ਭਾਜੀ ਹੁਣ ਇਹ ਰੈੱਡ ਕਲਰ ਦੀ ਕਾਮਸ ਜੇ ਆ ਨਹੀਂ ਲਿਖਿਆ ਇੱਥੇ ਤਾਂ ਕਿੱਦਾਂ ਪਤਾ ਲੱਗੂਗਾ ਜਿਹੜੀ ਕਾਮਸ ਦੀ ਮੋਟਰ ਤਕਰੀਬਨ ਰੈੱਡ ਕਲਰ ਦੀ ਹੁੰਦੀ ਆ ਓਕੇ ਤੇ ਜਿਹੜੀ N14 ਕਾਮਸ ਦੀ ਆਉਂਦੀ ਆ ਹਾਂਜੀ ਉਹ ਥੱਲੇੋਂ ਗ੍ਰੇ ਕਲਰ ਦੀ ਹੁੰਦੀ ਆ ਤੇ ਉਹਦਾ ਹੁਣ ਤਾਂ ਬੰਦ ਹੋ ਗਈ ਉੱਪਰੋਂ ਹੈੱਡ ਉਹਦਾ ਰੈੱਡ ਹੁੰਦਾ ਰੈੱਡ ਕਲਰ ਦਾ ਓਕੇ ਓਕੇ ਕਿਹੜੀ ਹੁੰਦੀ ਭਾਈ ਮੋਟਰ N14 ਕਾਮਸ ਦੀ N14 ਪਰ ਉਹ ਬੰਦ ਕਰਕੇ ਮੋਟਰ ਬਹੁਤ ਵਧੀਆ ਸੀਗੀ ਠੀਕ ਹੈ ਤੇ ਉਹ ਇਹਨਾਂ ਨੇ ਬੰਦ ਕਰਤੀ ਹੁਣ ਉਹ ਕਰਦੇ ਸਿਰਫ ਆਹੀ ਕਾਮਸ ਦੀ ਮੋਟਰ ਪਰ ਮੇਡ ਇਨ ਇੰਡੀਆ ਮਾੜਾ ਮੋਟਾ ਕਈ ਵਾਰੀ ਆਪਾਂ ਟੈਂਕ ਫਿਲ ਕਰ ਲੈਂਦੇ ਆ ਜਦੋਂ ਟੈਂਕ ਡਾਉਂਦਾ ਅੰਦਰ ਫਿਊਲ ਦੀ ਗਰਮੈਸ਼ ਹੋ ਜਾਂਦੀ ਆ ਉਹ ਮਾਇਸਚਰਾਈਜ਼ਰ ਉੱਪਰ ਜੰਮਣ ਲਾ ਜਾ ਕੇ ਨਾ ਪਾਣੀ ਬਣ ਜਾਂਦਾ ਜਦੋਂ ਆਪਾਂ ਖਲਾਰ ਦਿੰਦੇ ਆ ਕੇ ਟਰੱਕ ਤੇ ਉਹ ਠੰਡਾ ਹੋ ਜਾਂਦਾ ਫਿਰ ਪਾਣੀ ਥੱਲੇ ਚਲੇ ਜਾਂਦਾ ਟੈਂਕ ਤੇ ਡੀਜ਼ਲ ਦੇ ਠੀਕ ਹੈ ਉਹ ਕਈ ਵਾਰ ਫਿਰ ਚਲੋ ਖਿੱਚਦਾ ਉਹ ਫਿਰ ਡੀਜ਼ਲ ਦਾ ਆਉਂਦਾ ਬਾਏ ਇਹਦੇ ਹੋ ਕੇ ਥੱਲੇ ਫਿਊਲ ਸੈਪਰੇਟ ਦੇ ਵਿੱਚ ਹੀ ਹੋ ਕੇ ਜਾਂਦਾ ਇਸ ਕਰਕੇ ਇਹਨੂੰ ਇਸੇ ਕਰਕੇ ਕਹਿ ਜਾਂਦਾ ਵਾਟਰ ਸੈਪਰੇਟ ਨੂੰ ਫਿਊਲ ਸੈਪਰੇਟ ਕਰ ਦਿੰਦਾ ਤੇ ਆ ਗਿਆ ਆਪਣਾ ਹੈਗਾ ਪਾਵਰ ਸਟੀਅਰਿੰਗ ਪਲੂਡ ਦਾ ਟੈਂਕ ਠੀਕ ਹੈ ਜੀ ਇਹਦੇ ਬਿਨਾਂ ਇਹ ਹਾਈਡ੍ਰੋਲਿਕ ਆ ਠੀਕ ਨਹੀਂ ਇਹ ਪਾਵਰ ਸਟੀਅਰਿੰਗ ਗੇਅਰ ਬਾਕਸ ਆ ਇਹਦੇ ਵਿੱਚ ਜੀ ਇੱਧਰ ਪੰਪ ਲੱਗਿਆ ਇਹਦਾ ਆ ਠੀਕ ਹੈ ਵਿੱਚ ਜੀ ਹੋ ਕੇ ਜਾਂਦਾ ਇਹਦੇ ਤਾਂ ਕਿ ਜ਼ੋਰ ਨਹੀਂ ਲੱਗਦਾ ਇੰਡੀਆ ਵਾਲਾ ਸਿਸਟਮ ਤਾਂ ਹੈ ਨਹੀਂ ਕਿ ਬੈਠੇ ਕੱਟੀ ਚੱਲੋ ਆਹ ਹੁਣ ਤੇ ਉੱਥੇ ਵੀ ਆ ਗਏ ਹੁਣ ਉੱਥੇ ਵੀ ਹੁਣ ਤਾਂ ਆ ਗਏ ਪਰ ਇਹਦਾ ਕਿਹੜਾ ਪੰਪ ਕਿਹੜਾ ਭਰੀ ਇਹਦਾ ਪੰਪ ਆ ਲੱਗਿਆ ਹੋਇਆ ਉਹ ਕਿਹਾ ਪਾਵਰ ਸਟੀਅਰ ਇਹ ਪਾਵਰ ਸਟੀਅਰ ਦਾ ਪੰਪ ਆ ਪਰ ਇਹ ਪਹਿਲਾਂ ਕੰਪਰੈਸ਼ਰ ਏਅਰ ਕੰਪਰੈਸ਼ਰ ਲੱਗਿਆ ਹੋਇਆ ਏਅਰ ਕੰਪਰੈਸ਼ਰ ਦੀ ਬੈਕ ਸਾਈਡ ਤੇ ਲਾਇਆ ਹੋਣਾ ਨੇ ਆ ਠੀਕ ਤੇ ਉਹ ਫਿਰ ਪੰਪ ਸਰਕਲ ਕਰਦਾ ਤੇ ਉਹ ਕਟਾਈ ਬਹੁਤ ਈਜ਼ੀ ਹੋ ਜਾਂਦੀ ਆ ਰਾਇਆ ਠੀਕ ਆ ਤੇ ਚਲੋ ਇਹ ਤਾਂ ਬਾਸ਼ਰ ਪੂਰਾ ਆਪਣਾ ਪਤਾ ਹੀ ਆ ਆਪਾਂ ਨੂੰ ਇਹ ਜਿਹੜੇ ਆਪਾਂ ਵਿੰਡਸ਼ੀਲਡ ਆਲਮੋਸਟ ਬੰਦੇ ਨੂੰ ਇਹ ਨਹੀਂ ਪਤਾ ਕਈਆਂ ਨੂੰ ਵੀ ਇਹ 8 ਸਿਲੰਡਰ ਆ ਕਿ 6 ਸਿਲੰਡਰ ਆ ਆਲਮੋ ਮੋਟਰ ਜਿਹੜਾ ਇੰਜਨ ਆ 6 ਸਿਲੰਡਰ ਆ ਠੀਕ ਹੈ ਓਕੇ ਤੇ ਆਮ ਬੰਦੇ ਨੂੰ ਪਤਾ ਨਹੀਂ ਹੋਣਾ ਵੀ ਇਹ ਕਿਹ ਸਿਲੰਡਰ ਆ ਬੰਦੇ ਤਾਂ 8 ਸਿਲੰਡਰ ਕਹਿੰਦੇ ਨੇ ਵੀ 8 ਸਿਲੰਡਰ ਹੁੰਦੇ ਨੇ ਗੱਡੀ ਦੇ ਠੀਕ ਤੇ ਉਹ ਕਾਹਦਾ ਫਿਲਟਰ ਲੱਗਾ ਭਾਜੀ ਇਹ ਫਿਊਲ ਫਿਲਟਰ ਇਹ ਵੀ ਡੀਜ਼ਲ ਫਿਲਟਰ ਹੈ ਜੀ ਪਹਿਲਾਂ ਫਿਊਲ ਇੱਥੇ ਆਉਂਦਾ ਫਿਊਲ ਇੱਥੇ ਸੈਪਰੇਟ ਹੋ ਕੇ ਜਿਹੜਾ ਪਾਣੀ ਇੱਧਰ ਜਾਂਦਾ ਫਿਰ ਗਾਹਾਂ ਪੰਪ ਦੇ ਵਿੱਚ ਜਾਂਦਾ ਤੇ ਫਿਊਲ ਪੰਪ ਨਾਲ ਕਿਸੇ ਆਇਆ ਇਹ ਚੇਂਜ ਕਦੋਂ ਕਰਾਈਦਾ ਭਾਜੀ ਇਹ ਤਕਰੀਬਨ ਜਦੋਂ ਜਿਹੜੀ ਕਾਮਸ ਇਹ ਮੋਟਰ ਦਾ ਜਿਹੜੀ ਕੰਪਨੀ ਦਾ ਰეკਮੈਂਡ ਨਵੇਂ ਟਰੱਕ ਨੂੰ ਸਿੰਥੈਟਿਕ ਆਇਲ 25000 ਮਾਈਲ ਤੱਕ ਕਹਦੀ ਆ ਠੀਕ ਹੈ ਪਰ ਜੇ ਤੁਸੀਂ ਮੋਟਰ ਦੀ ਲਾਈਫ ਬਣਾ ਗਿਆ 12-13000 ਤੱਕ ਦੀ ਤੇਲ ਚੇਂਜ ਕਰਾਈ ਚੱਲੋ ਠੀਕ ਤੇ ਉਹ ਮੋਟਰ ਦੀ ਤਕਰੀਬਨ 6 ਸਾਲ ਤੁਹਾਡੀ ਮੋਟਰ ਵੱਧ ਚੱਲ ਗਈ ਤੇ ਪੈਸੇ ਕਵਰ ਹੋ ਜਾਂਦੇ ਨੇ ਉਦੋਂ ਵੱਧ ਪੈਸੇ ਕਮਾਇਆ ਜਾਂਦਾ ਜਿਹੜਾ ਆ ਤਾਮਾ ਜਾਂ ਮਾਗ ਹੀ ਲੱਗਾ ਇੱਥੇ ਆ ਜਾ ਇਹ ਸਾਰੇ ਆ ਏਅਰ ਸਿਸਟਮ ਆ ਜੀ ਸਾਰਾ ਠੀਕ ਏਅਰ ਦਾ ਜੋ ਲੱਗੇ ਹੋ ਜਾਂ ਇਹ ਆਪਣੇ ਬ੍ਰੇਕ ਸਿਸਟਮ ਰੈਗੂਲੇਟਰ ਵਗੈਰਾ ਸਾਰਾ ਇਹ ਏਅਰ ਦੇ ਵਿੱਚ ਜਾਂਦੇ ਬ੍ਰੇਕਾਂ ਮਾਰਦੇ ਆ ਛੱਡਦੇ ਆ ਰਿਲੀਜ਼ ਕਰਦੇ ਆ ਇੱਥੇ ਭਾਰੀ ਇੱਥੇ ਉਹ ਵੀ ਇੱਕ ਤਾਂ ਫਿਊਜ਼ ਬਾਕਸ ਅੰਦਰ ਲੱਗਾ ਹੁੰਦਾ ਇੱਕ ਫਿਊਜ਼ ਬਾਕਸ ਆ ਲੱਗਾ ਹੈ ਇਹਦਾ ਇਹ ਵੀ ਇੱਕ ਵੱਡਾ ਮੇ ਕਈ ਵਾਰੀ ਆਪਾਂ ਕਨਫਿਊਜ਼ ਹੋ ਜਾਂਦੇ ਨੇ ਜਿੱਦਾਂ ਆਪਾਂ ਟ੍ਰੇਲਰ ਦੀਆਂ ਲਾਈਟਾਂ ਨਹੀਂ ਚੱਲਦੀਆਂ ਉਹ ਟ੍ਰੇਲਰ ਦੀਆਂ ਲਾਈਟਾਂ ਦਾ ਇੱਥੇ ਤਕਰੀਬਨ ਇੱਥੇ ਨੇ ਉਹ ਫਿਊਜ਼ ਆਹ ਤਾਂ ਆਪਾਂ ਅੰਦਰੋਂ ਲੱਭੀ ਜਾਂਦੇ ਅੰਦਰੋਂ ਲੱਭੀ ਜਾਂਦੇ ਪਰ ਨਹੀਂ ਆ ਲੱਗਿਆ ਹੋਇਆ ਸੈਪਰ ਇੱਕ ਕੈਨਵਾਸ ਨੂੰ ਆਡਾ ਕਸਕੇਡੀਆਂ ਨੂੰ ਵੱਖਰੇ 2-3 ਲੱਗੇ ਹੋਏ ਨੇ ਠੀਕ ਇਹ ਹਾਂ ਕੈਨਵਾਸ ਤਾਂ ਇੱਥੇ ਲੱਗਿਆ ਬਾਕੀ ਅੰਦਰ ਲੱਗ ਇੱਕ ਇਹਦਾ ਪੈਨਲ ਵਿੱਚ ਵੀ ਲੱਗਿਆ ਇੱਥੇ ਕਲੱਬ ਬਾਕਸ ਦੇ ਵਿੱਚ ਵੀ ਲੱਗਿਆ ਹੋਇਆ ਆ ਕੀ ਚੀਜ਼ ਹੈ ਭਾਈ 에어 ਫਿਲਟਰ ਆ 에어 ਫਿਲਟਰ ਹੈ ਇਹ ਆਪਣਾ ਠੀਕ ਹੈ 에어 ਫਿਲਟਰ ਇਹਦੇ ਵਿੱਚ ਜੋ ਫਰੈਸ਼ ਹਵਾ ਖਿੱਚ ਕੇ ਜਾਂਦੀ ਜਾਂਦਾ ਉਦਾਂ ਕੱਢਦੀ ਆ ਆਪਾਂ ਕਰਦਾ ਜਾਈ ਜਾਣਾ ਮੋਟਰ ਦੇ ਵਿੱਚ ਟਰਬੋ ਕੋਲ ਹੋ ਜਾਂਦੀ ਆ ਚਲੋ ਹੁਣ ਟਰਬੋ ਦਾ ਨਾਮ ਆ ਕਿਹੜਾ ਫਿਲਟਰ ਹੁੰਦਾ ਭਾਈ ਇਹ ਆ ਕ੍ਰੈਂਕ ਫਿਲਟਰ ਠੀਕ ਹੈ ਜੀ ਇਹ ਤਕਰੀਬਨ ਇਹ ਪਤਾ ਹੀ ਜਿਹੜਾ ਅੱਗੇ ਹੁੰਦਾ ਸੀਗਾ ਪੁਰਾਣੀਆਂ ਮੋਟਰਾਂ ਨੂੰ ਕੀਤੀ ਜਿਹੜਾ ਹੈੱਡ ਦੇ ਉੱਪਰ ਲਾਇਆ ਹੁੰਦਾ ਸੀ ਜਿਹੜੀ ਅੰਦਰ ਮੋਟਰ ਦੀ ਗਰਮੈਸ਼ ਨਿਕਲਦੀ ਐਗਜ਼ਾਸਟ ਉਹਨੂੰ ਕਹਿੰਦੇ ਐਗਜ਼ਾਸਟ ਜਿਹੜੀ ਅੰਦਰੋਂ ਨਿਕਲਦੀ ਸੀਗੀ ਉਹ ਥੱਲੇ ਕੱਢੀ ਹੋਈ ਸੀ ਉਹਨਾਂ ਦੀ ਪਾਈਪ ਸੱਟ ਕੇ ਠੀਕ ਤੇ ਉਹ ਉਹਦੇ ਵਿੱਚ ਥੱਲੇ ਕਾਰਨ ਕੀ ਉਹ ਮਾੜਾ ਮੋਟਾ ਜਿਹੜਾ ਤੇਲ ਆਉਂਦਾ ਸੀ ਉਹਦੇ ਕਿਬਰ ਹਵਾ ਚ ਉੱਡ ਕੇ ਥੱਲੇ ਡਿੱਗਦਾ ਸੀ ਹੁਣ ਇਹਨੇ ਕੀ ਕਰਿਆ ਆਹ ਕ੍ਰੈਂਕ ਫਿਲਟਰ ਲਾ ਕੇ ਉਹ ਜਿਹੜਾ ਆਉਂਦਾ ਪਾਈਪ ਲਾ ਹੈੱਡ ਤੋਂ ਉਹਦੇ ਵਿੱਚ ਹੀ ਖੋਲ ਕੇ ਦੁਬਾਰਾ ਜਿਹੜੀ ਤੇਲ ਆਉਂਦਾ ਮਾਇਸਚਰਾਈਜ਼ ਦੇ ਨਾਲ ਉਹਦੇ ਵਿੱਚ ਹਵਾ ਆਉਂਦਾ ਉਹ ਤੇਲ ਦੁਬਾਰਾ ਆਇਲ ਪੈਨ ਦੇ ਵਿੱਚ ਸਿੱਟਦਾ ਫੇਰ ਕਰਿਆ ਹੋਇਆ ਵੀ ਬਾਹਰ ਨਹੀਂ ਗਿਰਦਾ ਯਾਨੀ ਕਿ ਸੇਫਟੀ ਵਾਸਤੇ ਆਪਣੇ ਰਿਪੇਅਰਮੈਂਟ ਵਾਸਤੇ ਜੋ ਆਪਣੇ ਡੈਪ ਦੀਆਂ ਆਪਣੀਆਂ ਜੋ ਵੀ ਆ ਚਲੋ ਦੂਜੇ ਪਾਸੇ ਬੰਨੇ ਹੁਣ ਮੋਟਰ 'ਚ ਹੋਰ ਕੀ ਹੋ ਜਾਏ ਤੇ ਹੋਪਫੁਲੀ ਹਨਾ ਇਹਦੇ ਨਾਲ ਤੁਹਾਨੂੰ ਥੋੜੇ ਜਿਹੜੇ ਨਵੇਂ ਡਰਾਈਵਰ ਆ ਉਹਨਾਂ ਨੂੰ ਆਈਡੀਆ ਹੋਣ ਜਾਣਾ ਵੀ ਇੰਜਨ 'ਚ ਹੈ ਕੀ ਆ ਹਨਾ ਇਕੱਲਾ ਇੰਜਨ 'ਚ ਆਪਾਂ ਤੇਲ ਹੀ ਨਹੀਂ ਚੈੱਕ ਕਰਨਾ ਹੋਰ ਵੀ ਬੜੀਆਂ ਚੀਜ਼ਾਂ ਚੈੱਕ ਕਰਨ ਵਾਲੀਆਂ ਪਰ ਇਹ ਆ ਜੀ ਟਰਬੋ ਠੀਕ ਹੈ ਟਰਬੋ ਆਪਾਂ ਹਰੇਕ ਬੰਦੇ ਨੇ ਸੁਣਿਆ ਵੀ ਟਰਬੋ ਪਰ ਮੈਂ ਤਾਂ ਲਿਖ ਕੇ ਦਿੰਦਾ ਵੀ ਜਿਹੜੇ ਬੰਦੇ ਰੋਡ ਤੇ ਨੇ ਨਾ ਆਪਾਂ ਚਲੋ ਆਪਾਂ ਨੰਬਰ ਨਹੀਂ ਕਹਿੰਦੇ ਪਰ ਚਲੋ ਇਹ ਕਹਿੰਦੇ ਬਹੁਤੇ ਬੰਦਿਆਂ ਨੂੰ ਟਰਬੋ ਸੁਣਿਆ ਸਾਰਿਆਂ ਨੇ ਪਰ ਕਿਸੇ ਨੂੰ ਪਤਾ ਨਹੀਂ ਵੀ ਟਰਬੋ ਹੈ ਕਿੱਥੇ ਆ ਤੇ ਭਾਈ ਆ ਜੀ ਟਰਬੋ ਇਹਦਾ ਕੰਮ ਆ ਇਹ ਹਵਾ
ਇਹਦੇ ਨਾਲ ਪ੍ਰੈਸ਼ਰ ਬਣਦਾ ਹੈ ਇਹਦੇ ਥਰੂ ਹੋ ਕੇ ਇਹ ਪਾਈਪ ਦੇ ਵਿੱਚ ਹੋ ਕੇ 에ਅਰ ਕੂਲਰ ਚਾਰ ਦੇ ਥਰੂ ਹੋ ਕੇ ਉਧਰਲੇ ਪਾਸੇ ਹੈੱਡ ਦੇ ਵਿੱਚ ਫੇਰ ਆਉਂਦੀ ਹੈ ਤਾਂ ਕਿ ਜਿਹੜੀ ਐਗਜ਼ੌਸਟ ਆ ਉਹ ਬਾਹਰ ਪ੍ਰੈਸ਼ਰ ਦੇ ਨਾਲ ਨਿਕਲਦੀ ਆ ਤੇ ਉਹਦੇ ਨਾਲ ਟਰੱਕ ਹੋਰ ਜ਼ੋਰ ਮਾਰਦਾ ਹੈ ਹਿਲੂਲ ਤੇ ਚੜਦਾ ਜਦੋਂ ਫਿਰ ਟਰਬੋ ਮੈਂ ਕਿ ਟਰੱਕ ਦਾ ਤੇ ਜ਼ੋਰ ਉਹਨੇ ਦਾ ਜਿਹੜਾ ਟਰਬੋ ਆ ਉਹ ਉਹਦੀ ਟਾਰਕ ਬਕਾਇਦਾ ਇੱਥੋਂ 에ਅਰ ਫਿਲਟਰ ਦੇ ਇੱਥੋਂ ਹਵਾ ਸੱਕ ਕਰਦੀ ਆ ਇਹ ਠੰਡੀ ਰਹਿਣ ਲਈ ਠੰਡੀ ਹਵਾ ਆਉਂਦੀ ਆ ਬਾਹਰੋਂ ਓਕੇ ਓਕੇ ਆ ਪੈਵਰਾਂ ਹੀ ਨਾ ਠੀਕ ਇਹ ਸੱਕ ਕਰਦੀ ਆ ਆ ਇਹਦਾ ਮੁਗਲਾਇਲ ਪੰਪ ਕਹਿੰਦੇ ਪੰਜਾਬੀ ਬੰਦੇ ਆਇਲ ਪੰਪ ਉਧਰ ਫਿਊਲ ਫਿਲਟਰ ਸੀਗਾ ਡੀਜ਼ਲ ਫਿਲਟਰ ਇਹ ਮੁਗਲਾਇਲ ਜੀ ਮੁਗਲਾਇਲ ਪੰਪ ਆ ਫਿਲਟਰ ਲੱਗਿਆ ਹੋਇਆ ਇੰਜਨ ਆਇਲ ਪੰਪ ਇੰਜਨ ਆਇਲ ਪੰਪ ਕਹਿ ਦੋ ਤੇ ਇਹ ਲੱਗਿਆ ਜੀ ਇਹਦਾ ਆਇਲ ਪੰਪ ਦੂਆ ਮੁਗਲਾਇਲ ਪੰਪ ਆ ਵੀ ਠੀਕ ਈਜੀਆਰ ਕੂਲਰ ਕਿੱਥੇ ਹੁੰਦਾ ਭਾਈ ਈਜੀਆਰ ਕੂਲਰ ਆ ਲੱਗਿਆ ਜੀ ਈਜੀਆਰ ਕੂਲਰ ਦਾ ਮਤਲਬ ਜਿਹੜੀ ਵੱਧ ਐਡਜਸਟ ਆ ਫੇਰ ਉਹ ਕੰਮ ਘੁਮਾ ਕੇ ਦੁਬਾਰਾ ਫੇਰ ਇਹਦੇ ਵਿੱਚ ਸਿੱਟ ਕੇ ਵੀ ਤਾਂ ਕਿ ਜਿਹੜੇ ਸਮੋਕ ਆ ਉਹ ਬਾਹਰ ਘੱਟ ਨਿਕਲੇ ਠੀਕ ਤੇ ਆ ਮੋਟਰ ਜਿਹੜੀ ਲੱਗੀ ਆ ਇਹ ਕੀ ਚੀਜ਼ ਆ ਭਾਈ ਆਲਟਰਨੇਟਰ ਜੀ ਇਹ ਆਪਣਾ ਸਾਰੇ ਪਾਵਰ ਹੋਲਡ ਕਰਦਾ ਟਰੱਕ ਟ੍ਰੇਲਰ ਦੀ ਠੀਕ ਹੈ ਜਿਹੜੀ ਬੈਟਰੀਆਂ ਬੇਸਿਕਲੀ ਚਾਰਜ ਕਰਦਾ ਬੇਸਿਕਲੀ ਇੱਥੋਂ ਹੀ ਚਾਰਜ ਹੁੰਦੀਆਂ ਨੇ ਬੈਟਰੀਆਂ ਇਹ ਆ ਏਸੀ ਕੰਪਰੈਸ਼ਰ ਠੀਕ ਹੈ ਤੇ ਇਹਦੇ ਵਿੱਚ ਫ੍ਰੀ ਆਨ ਪੈ ਜਿਹੜਾ ਆਪਾਂ ਗਰਮੀਆਂ ਦੇ ਵਿੱਚ ਏਸੀ ਚਲਾਉਂਦੇ ਆ ਸਾਰੇ ਇਹਦੇ ਵਿੱਚ ਹੀ ਹੋ ਕੇ ਆ ਲੱਗਿਆ ਏਸੀ ਕੰਡੈਂਸਰ ਜੀ ਇਹਦੇ ਵਿੱਚ ਪਹਿਲਾਂ ਇਹਦੇ ਤੇ ਹਵਾ ਭਰਨੀ ਪੈਂਦਾ ਫਿਰ ਇਹਦੇ ਵਿੱਚ ਜਦੋਂ ਉਹ ਗਰਮ ਹੋ ਕੇ ਆਉਂਦੀ ਹੈ ਫ੍ਰੀ ਆਨ ਦੇ ਵਿੱਚ ਘੁੰਮ ਘੁਮਾ ਕੇ ਫੇਰ ਦੁਬਾਰਾ ਬੇਸਿਕਲੀ ਰੇਡੀਏਟਰ ਦੇ ਮੂਰੇ ਹੀ ਆ ਅੱਗੇ ਹੁੰਦਾ ਕਿਉਂਕਿ ਇਹ ਠੰਡਾ ਠੰਡਾ ਰਹਿਣ ਲਈ ਹਾਂ ਜੇ ਗਰਮ ਹੋ ਜਵੇ ਮੁੜ ਕੇ ਏਸੀ ਦੇ ਅੰਦਰ ਕੰਮ ਛੱਡ ਦੇਣਾ ਠੰਡਾ ਹੋਣ ਲਈ ਤੁਮੂ ਜ਼ਰੂਰ ਕੰਪਰੈਸ਼ਰ ਕੰਮ ਕਰੂ ਪਰ ਅੰਦਰ ਤੇ ਜਿਹੜਾ ਭਾਈ ਉਹ ਪੱਖਾ ਲੱਗਾ ਵਾ ਉਹਦਾ ਕੀ ਫੰਕਸ਼ਨ ਹੈ ਫੈਨ ਤਾਂ ਆਪਣਾ ਮੋਟਰ ਠੰਡਾ ਕਰਨ ਲਈ ਜਦੋਂ ਟੈਂਪਰੇਚਰ 180 ਤੋਂ ਉੱਪਰ ਜਾਣ ਲੱਗ ਜਾਂਦਾ 110-115 ਦੇ ਜਾ ਕੇ ਆਟੋਮੈਟਿਕਲੀ ਪਾਏ ਕਲੱਚ ਕਿਕ ਆਫ ਹੋ ਜਾਂਦਾ ਤੇ ਮੋਟਰ ਨੂੰ ਠੰਡੀ ਰੱਖਦਾ ਫੈਨ ਕਲੱਚ ਕਿੱਥੇ ਹੁੰਦਾ ਬਲਬਲ ਇਹੀ ਆ ਫੈਨ ਕਲੱਚ ਓਕੇ ਨਾ ਸੌਰੀ ਫੈਨ ਕਲੱਚ ਆ ਇਹ ਆ ਫੈਨ ਕਲੱਚ ਆ ਹੱਬ ਆ ਪੂਰਾ ਉਹਦੇ ਅੰਦਰ ਇਹ ਪੂਰਾ ਸਿਸਟਮ ਹਾਂਜੀ ਤੇ ਜਿਹੜਾ ਇੱਕ ਤੇ ਉਹਦੇ ਬਾਰੇ ਹੋ ਗਿਆ ਵਾਸ਼ਰ ਫਲੂਡ ਆ ਨਾਲ ਜੀ ਕੀ ਚੀਜ਼ ਆ ਇਹ ਐਂਟੀ ਫ੍ਰੀਜ ਠੀਕ ਹੈ ਇਹ ਵੀ ਮੋਟਰ ਦੇ ਵਿੱਚ ਹੀ ਘੁੰਮਦਾ ਸਾਰਾ ਠੰਡਾ ਕਰਨ ਰੱਖਣ ਨੂੰ ਮੋਟਰ ਲਈ ਠੀਕ ਹਾਂ ਜਦੋਂ ਉਹ ਗਰਮ ਹੋ ਜਾਂਦੀ ਮੋਟਰ ਤਾਂ ਥਰਮੋਸਟੇਟ ਬਾਲ ਘੁੰਮਦੇ ਨੇ ਤੇ ਠੰਡਾ ਐਂਟੀ ਫ੍ਰਿਜ ਵਿੱਚ ਜਾਂਦਾ ਮੋਟਰ ਦੇ ਵਿੱਚ ਘੁੰਮ ਘੁਮਾ ਕੇ ਫਿਰ ਰੇਡੀਏਟਰ ਦੇ ਵਿੱਚ ਜਾ ਕੇ ਦੁਬਾਰਾ ਫੇਰ ਠੰਡਾ ਹੋ ਕੇ ਤੇ ਸਾਰੇ ਲੋਕਾਂ ਨਾਲ ਨਾ ਨਵੇਂ ਡਰਾਈਵਰਾਂ ਨੇ ਸੜਕ ਤੇ ਹੋ ਜਾਂਦਾ ਚੱਲਦਾ ਚੱਲਦਾ ਟਰੱਕ ਆਪਣੇ ਆਪ ਪਾਵਰ ਹੀ ਬੰਦ ਹੋ ਜਾਂਦੀ ਟਰੱਕ ਦੀ ਪਾਵਰ ਲੂਜ਼ ਹੋ ਜਾਂਦੀ ਆ ਜੇ ਤੇ ਉਹ ਕਿਉਂ ਹੁੰਦਾ ਉਹ ਵੀ ਭਾਈ ਇਹ ਮਤਲਬ ਕਿ ਜਦੋਂ ਤੁਹਾਡਾ ਟਰੱਕ ਦੀ ਪਾਵਰ ਚੱਲਦੀ ਦੀ ਬੰਦ ਹੋ ਗਈ ਨਾ ਸਭ ਤੋਂ ਪਹਿਲਾਂ ਜਿਹੜੀ ਚੀਜ਼ ਚੈੱਕ ਕਰਨੀ ਹੁੰਦੀ ਐਂਟੀ ਫ੍ਰੀ ਵਗੈਰਾ ਐਂਟੀ ਫ੍ਰੀ ਚੈੱਕ ਕਰਨਾ ਦੂਜਾ ਆਇਲ ਪਰ ਆਇਲ ਚੈੱਕ ਮੁਗਲਾਇਲ ਚੈੱਕ ਕਰਨਾ ਜੀ ਆਪਣਾ ਆਇਲ ਜੀ ਠੀਕ ਹੈ ਠੀਕ ਹੈ ਤੇ ਉਹ ਬੰਦ ਕਿੱਦਾਂ ਹੋ ਜਾਂਦਾ ਭਾਈ ਬੰਦ ਉਹਨੂੰ ਕਿੱਦਾਂ ਪਤਾ ਲੱਗਦਾ ਵੀ ਉਹ ਮੁੱਕ ਗਿਆ ਵਾ ਐਂਟੀ ਫ੍ਰੀ ਦੀ ਟਰੱਕ ਬੰਦ ਇਹ ਸੈਂਸਰ ਲੱਗਾ ਸੈਂਸਰ ਲੈਵਲ ਜਦੋਂ ਇਹ ਥੱਲੇ ਚਲੇ ਗਿਆ ਨੇ ਆਟੋਮੈਟਿਕਲੀ ਬੰਦ ਹੋ ਜਾਣਾ ਟਰੱਕ ਬੇਸਿਕਲੀ ਆ ਦੇਖੋ ਨਾ ਆ ਸੈਂਸਰ ਦਾ ਬਕਾਇਦਾ ਇੱਥੇ ਲੱਗਿਆ ਮਿਨੀਮਮ ਤੇ ਮੈਕਸਿਮਮ ਆਪਾਂ ਉਹ ਇੱਥੇ ਤੱਕ ਕੋਲਡ ਤੱਕ ਇੱਥੇ ਫੁੱਲ ਚਾਹੀਦਾ ਇਦੋਂ ਜ਼ਿਆਦਾ ਨਹੀਂ ਹਾਂ ਮਿਨੀਮਮ ਇਦੋਂ ਘੱਟ ਨਹੀਂ ਚਾਹੀਦਾ ਠੀਕ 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 ਹੈ ਇੰਨਾ ਚਾਹੀਦਾ ਹੀ ਚਾਹੀਦਾ ਜਦੋਂ ਜਿਉਂ ਚੱਲੇ ਜਾਣਾ ਜੇ ਤੋਂ ਥੱਲੇ ਚੱਲ ਗਿਆ ਤੇ ਟਰੱਕ ਸੈਂਸਰ ਨੇ ਟਰੱਕ ਬੰਦ ਕਰ ਦੇਣਾ ਬੰਦ ਕਰ ਦੇਣਾ ਟਰੱਕ ਭਾਈ ਰੋਡ ਤੇ ਟਰੱਕ ਤੁਹਾਡਾ 70 ਦੀ ਸਪੀਡ ਤੇ ਪਰ ਉਹਦੇ ਨਾਲ ਜੇ ਬੰਦ ਹੋਣਾ ਸਾਰਾ ਕੋ ਲੌਕ ਹੋ ਜਾਣਾ ਸਟੀਅਰਿੰਗ ਲੌਕ ਹੋ ਜਾਣਾ ਹਾਂ ਪਾਵਰ ਸਟੀਅਰਿੰਗ ਵੀ ਪਾਵਰ ਸਟੀਅਰਿੰਗ ਵੀ ਸਾਰਾ ਕੋ ਲੌਕ ਹੋ ਜਾਂਦਾ ਉਹ ਬੰਦ ਹੋ ਜਾਂਦਾ ਤੇ ਉਹ ਹਾਂ ਉਹ ਚੀਜ਼ ਦਾ ਵੀ ਐਕਸਟਰਾ ਤੇ ਆ ਇਹਦਾ ਏਸੀ ਡਰਾਇਰ ਲੱਗਿਆ ਹੈ ਇਹਦੇ ਵਿੱਚ ਵੀ ਘੁੰਮਦੀ ਹੈ ਫ੍ਰੀ ਆਨ ਏਸੀ ਦਾ ਜੀ ਆ ਵੀ ਡਰਾਇਰ ਓਕੇ ਓਕੇ ਇਹ ਡਰਾਇਰ ਇਹਦਾ ਏਸੀ ਡਰਾਇਰ ਦਾ ਨਹੀਂ ਠੀਕ ਹਾਂ ਇਹ ਵੀ ਇਹਦੇ ਵਿੱਚ ਜਾ ਘੁੰਮ ਕੇ ਫਿਰ ਇਹਦਾ ਘੁੰਮ ਘੁਮਾ ਕੇ ਏਸੀ ਕੰਡਾ ਤੇ ਆਇਲ ਉਹਦਾ ਵੀ ਆਪਣਾ ਉਹ ਆਇਲ ਪੈਨ ਆ ਜੀ ਥੱਲੇ ਆਇਲ ਪੈਨ ਠੀਕ ਹੈ ਇਹ ਚ ਬੇਸਿਕਲੀ ਜਿਹੜਾ ਐਕਸਟਰਾ ਆਇਲ ਸਟੋਰ ਹੁੰਦਾ ਵਾ ਜਿਹੜਾ ਸਟੋਰ ਹੁੰਦਾ ਜਿਹੜਾ ਮੋਟਰ ਦੇ ਵਿੱਚ ਸਾਰਾ ਘੁੰਮ ਕੇ ਫੇਰ ਦੁਬਾਰਾ ਚ ਪੈ ਜਾਂਦਾ ਹਾਂਜੀ ਆ ਇੱਥੇ ਜੀ ਆਪਣੇ ਪੈਂਦੀ ਆ ਏਸੀ ਕੰਪਰੈਸ਼ਰ ਜਦੋਂ ਬਾਹਰੋਂ ਲੈ ਕੇ ਆਪਾਂ ਆਪ ਵੀ ਪੈ ਜਾਂਦੇ ਕਿ ਵੀ ਨਹੀਂ ਠੰਡਾ ਕਰਦਾ ਟਰਾਈ ਕਰੋ ਵੀ ਜਦੋਂ ਏਸੀ ਬੰਦ ਹੋਵੇ ਤੁਸੀਂ ਆਪ ਆਪਣੇ ਸਟੱਕ ਸਟਾਪ ਤੋਂ ਲੋ ਭਰ ਸਕਦੇ ਆ ਤੁਸੀਂ ਆਪ ਤੇ ਭਾਜੀ ਆ ਜਿਹੜੇ ਟਾਇਰ ਆ ਹਨਾ ਹੁਣ ਆਪਾਂ ਆ 16 ਪਲਾਈ ਦੇ ਟਾਇਰ ਇਹ 16 ਪਲਾਈ ਦੇ ਨੇ ਹਾਂਜੀ ਇਹ 11.25 ਕਾਰਨ ਕੀ ਹੈ ਨਾ ਜਿਹੜੀ ਤਾਰ ਦੀ ਸਾਈਡ ਬਾਲ ਤੋਂ ਮੋਟੀ ਹੁੰਦੀ ਆ ਠੀਕ ਹੈ ਹਾਂ ਇਹਨੇ ਲਾਈਫ ਜਾਨੀ ਕਿ ਜ਼ਿਆਦਾ ਠੀਕ 16 ਪਲਾਈ ਜਿਹੜਾ 16 ਪਲਾਈ ਸਟੀਅਰਿੰਗ ਟਾਇਰ ਜਿਹੜਾ ਸਟੀਅਰਿੰਗ ਟਾਇਰ ਹਾਂਜੀ ਤਕਰੀਬਨ 16 ਪਲਾਈ ਦੀ ਸਟੀਅਰਿੰਗ ਦਾ 16 ਪਲਾਈ ਉਹ ਪਾਉਣੀ ਚਾਹੀਦੀ ਆ ਕਿਉਂਕਿ ਇਹਦੀ ਜਿਹੜੀ ਬਾਲ ਦੀ ਉਹ ਜੇ ਬਣ ਤਰ ਆ ਉਹ ਮੋਟੀ ਤਾਰ ਉਹਦੇ ਨਾਲ ਪੜਾਈ ਹੁੰਦੀ ਆ ਤਾਂ ਕਿ ਫਟਣਾ ਜਾਵੇ ਇਹਦੇ ਨਾਲ ਲਾਈਫ ਖੜੀ ਆ ਬੰਦੇ ਦੀ ਚਲੋ ਫਿਰ ਪਿੱਛੇ ਕੰਮ ਹੈਪਨ ਹੋ ਸਕਦਾ ਨਾ ਆ ਟਰੱਕ ਦੇ ਪਿੱਛੇ ਨਹੀਂ ਲੱਗਾ ਟ੍ਰੇਲਰ ਇਹਦੇ ਪਿੱਛੇ ਵੇਖ ਲੈਣੇ ਮਾੜਾ ਜਿਹਾ ਆ ਹੁਣ ਆਪਾਂ ਆ ਗਏ ਜੀ ਆਹ ਤੇ ਬੇਸਿਕਲੀ ਚਲੋ ਫਿਊਲ ਟੈਂਕ ਨੇ ਇਹਦਾ ਫਿਊਲ ਟੈਂਕ ਦਾ ਬੇਸਿਕ ਪਤਾ ਹੀ ਆ ਆਪਾਂ ਨੂੰ ਜੀ ਆ ਕੀ ਚੀਜ਼ ਆ ਭਾਈ ਜਿਹੜੀ ਵੱਡੀ ਇਹ ਫਿਫਥ ਵੀਲ ਜੀ ਜਿਹਦੇ ਨਾਲ ਆਪਾਂ ਟ੍ਰੇਲਰ ਹੁੱਕ ਕਰਦਾ ਹੁੱਕ ਓਕੇ ਇਹ ਤੁਹਾਨੂੰ ਮੈਂ ਸਮਝਾ ਦਿੰਦਾ ਵਾਂ ਹਾਂਜੀ ਆ ਦੇਖੋ ਵਿੱਚ ਜਿਹੜੀ ਜਗ੍ਹਾ ਵਿੱਚ ਹੈਗੀ ਆ ਨਾ ਬੇਸਿਕਲੀ ਆ ਹੁਣ ਟ੍ਰੇਲਰ ਖੜਾ ਵਾ ਇੱਕ ਇਹਨੇ ਜਦੋਂ ਪਿੰਨ ਟ੍ਰੇਲਰ ਦੇ ਥੱਲੇ ਉਹ ਜਿਹੜੀ ਪਿੰਨ ਜੀ ਤੁਹਾਨੂੰ ਨਜ਼ਰ ਆਉਂਦੀ ਨਾ ਆ ਇਹਨੂੰ ਕਹਿੰਦੇ ਆ ਕਿੰਗ ਪਿੰਨ ਇਹ ਬੇਸਿਕਲੀ ਉਹ ਵੀ ਇਹਦੇ ਵਿੱਚ ਫਸਦੀ ਆ ਤੇ ਟ੍ਰੇਲਰ ਖਿੱਚਦਾ ਉਹ ਫਿਰ ਲੌਕ ਲੱਗ ਜਾਂਦਾ ਪਿੱਛੋਂ ਜਾ ਕੇ ਹਾਂ ਉਹ ਜਿਹੜੀ ਉਹ ਕੁੱਗੀ ਗਾਹਾਂ ਚਲੇ ਜਾਂਦਾ ਲੌਕ ਲੱਗ ਜਾਂਦਾ ਤੇ ਇਹ ਸਸਪੈਂਸ਼ਨ ਬਾਰੇ ਵੀ ਭਾਈ ਦੱਸੋ ਸਸਪੈਂਸ਼ਨ 에ਅਰ ਬੈਗ ਨੇ 4 ਸ਼ਾਕ ਨੇ
ਚੱਕ ਤਾਂ ਹੀ ਘੁੰਮਦੇ ਤੇਲ ਆ ਸੋਕਾ ਨੀ ਚੱਲਦਾ ਵੀ ਤੇਲ ਦੇਖਣਾ ਪੈਂਦਾ ਹਰ ਵੇਲੇ ਜਦੋਂ ਸਰਵਿਸ ਕਰ ਰਹੀ ਹੈ ਚੈੱਕ ਰੱਖਣਾ ਤੁਸੀਂ ਹਰ ਵੇਲੇ ਚੈੱਕ ਕਰਦੇ ਰਹਿਣਾ ਤੇ ਡਰਾਈਵ ਸ਼ਾਫਟ ਕਿਹਨੂੰ ਕਹਿੰਦੇ ਭਾਜੀ ਆਹ ਡਰਾਈਵ ਸ਼ਾਫਟ ਆ ਜੀ ਆ ਛੋਟੀ ਆ ਇੱਕ ਮਿੰਟ ਇਧਰੋਂ ਦੱਸੋ ਹਾਂਜੀ ਹੁਣ ਦੱਸੋ ਇਧਰੋਂ ਇਹ ਡਰਾਈਵ ਸ਼ਾਫਟ ਆ ਜੀ ਆਹ ਇਹ ਵੱਡੀ ਜਿਹੜੀ ਇੰਜ ਇਧਰੋਂ ਆਉਂਦੀ ਆ ਮੂਹਰਿਓਂ ਟਰਾਂਸਮਿਸ਼ਨ ਦੇ ਨਾਲੋਂ ਠੀਕ ਹਾਂ ਆਹ ਡਰਾਈਵ ਸ਼ਾਫਟ ਜੀ ਇਹ ਮੂਹਰਿਓਂ ਆਉਂਦੀ ਆ ਉਹ ਟਰਾਂਸਮਿਸ਼ਨ ਲੱਗਿਆ ਹੋਇਆ ਫਿਰ ਇੱਥੇ ਆ ਕੇ ਵਿਚਾਲੇ ਇੱਕ ਹੈਂਗਰ ਬੈਰਿੰਗ ਕਹਿੰਦੇ ਨੇ ਉਹਨੂੰ ਕੈਰੀ ਬੈਰਿੰਗ ਕਹਿੰਦੇ ਨੇ ਉਹਦਾ ਕੀ ਫੰਕਸ਼ਨ ਹੁੰਦਾ ਭਾਈ ਉਹ ਲੈ ਹੋਲਡ ਕਰਕੇ ਰੱਖ ਚੱਕ ਕੇ ਰੱਖਦਾ ਨਾ ਇੰਨੀ ਲੰਬੀ ਨੂੰ ਭਾਰੀ ਬਹੁਤ ਆ ਚੱਕ ਕੇ ਰੱਖਣਾ ਜੇ ਉਹ ਲੂਸ ਹੋ ਗਈ ਤਾਂ ਮੇਨ ਸੀਲ ਆ ਇਹਦੀ ਹੇਅਰ ਦੀ ਆਪਣੇ ਇਹਦੀ ਕਰਾਊਨ ਪਿਨ ਦੀ ਲੈਪ ਕਹਿੰਦੇ ਨੇ ਵੀ ਡਿਫਰੈਂਸ਼ੀਅਲ ਦੀ ਇਹ ਲੀਕ ਚੱਕੀ ਜਾਣੀ ਲੀਕ ਹੋ ਜਾਣੀ ਆ ਓਕੇ ਓਕੇ ਆਹ ਬ੍ਰੇਕ ਚੈਂਬਰ ਨੇ ਕਹਿੰਦੇ ਏਅਰ ਚੈਂਬਰ ਕਹਿੰਦੇ ਨੇ ਬ੍ਰੇਕ ਚੈਂਬਰ ਜੀ ਇਹ ਕੀ ਕਰਦੇ ਇਹ ਸਟੋਰ ਜਦੋਂ ਆਪਾਂ ਇਹਦੇ ਵਿੱਚ ਹਵਾ ਮਾਰਦੇ ਹਾਂ ਤਾਂ ਉਹ ਬ੍ਰੇਕਾਂ ਨੂੰ ਧੱਕਦੇ ਨੇ ਸਿਲੈਕਟਰਾਂ ਨੂੰ ਬ੍ਰੇਕ ਲੱਗਦੇ ਨੇ ਠੀਕ ਹਾਂ ਆਹ ਬ੍ਰੇਕ ਸਿਲੈਕਟਰ ਨੇ ਐਡਜਸਟ ਕਰਨੇ ਜਦੋਂ ਬ੍ਰੇਕਾਂ ਢਿੱਲੀਆਂ ਜਾਂਦੀਆਂ ਸੀ ਤਾਂ ਕਈ ਆਟੋਮੈਟਿਕ ਵੀ ਨੇ ਐਡਜਸਟ ਵੀ ਕਰ ਸਕਦੇ ਅੱਛਾ ਇਹਦੇ ਆ ਲੱਗਾ ਵਾ ਆ ਲੱਗੇ ਨੇ ਇਹਦੇ ਠੀਕ ਜੇ ਮੇਰੇ ਟਰੱਕ ਦਾ ਥੋੜਾ ਜਿਹਾ ਡਿਫਰੈਂਟ ਹੈ ਹਾਂਜੀ ਹਾਂਜੀ ਪਰ ਉਹ ਵੇਖੋ ਬੈਂਡਕਸ ਦੀ ਜਿਹੜਾ ਉਹ ਲੱਗਾ ਹੋਗੀ ਚੀਜ਼ ਆ ਜਿਹੜਾ ਉਹ ਬੈਂਡਕਸ ਦਾ ਉਹ ਥੱਲੇ ਰੱਖਿਆ 에어 ਡ੍ਰਾਇਰ ਲੱਗਿਆ ਹੋਇਆ ਜੀ ਠੀਕ 에어 ਡ੍ਰਾਇਰ ਕੀ ਕਰਦਾ ਉਹ 에어 ਡ੍ਰਾਇਰ ਜੋ ਹਵਾ ਉਹਦੇ ਵਿੱਚੋਂ ਉਧਰੋਂ ਕੰਪਰੈਸ਼ਰ ਘੱਲਦਾ ਇਹਦੇ ਵਿੱਚ ਗੋ ਥਰੂ ਹੋ ਕੇ ਹੀਟਰ ਲੱਗਿਆ ਹੋਇਆ ਠੀਕ ਜਿਹੜੀ ਉਹਦੇ ਵਿੱਚ ਨਰਮੀ ਆ ਮੋਇਸਚਰਾਈਜ਼ਰ ਆਉਂਦਾ ਉਹਨੂੰ ਸੋਕ ਲੈਂਦਾ ਤੇ ਸੁੱਕੀ ਹਵਾ ਇਹ ਟੈਂਕਾਂ 'ਚ ਘੱਲਦਾ ਜੰਪ ਜੇ ਨਾ ਇਹ ਹੁਣ ਤੇ ਬੰਦੇ ਦੀਆਂ ਬੱਖੀਆਂ ਠੁੱਕ ਜਾਣ ਠੋਕਿਆ ਰਹੇ ਸਰੀਰ ਬੰਦੇ ਦਾ ਬਾਕੀ ਜੀ ਉਹੀ ਇਹਦੇ ਆ ਡਰਾਈਵ ਐਕਸਲ ਨੇ ਤੇ ਭਾਜੀ ਜਦੋਂ ਟਰੱਕ ਚੱਲਦਾ ਵਾ ਹਣਾ ਹੁਣ ਆਪਾਂ ਇਹਨੂੰ ਲੱਗਦਾ ਵੀ ਖਰੇ ਇਹ ਵੀ ਜ਼ੋਰ ਮਾਰਦਾ ਤੇ ਉਹ ਵੀ ਜ਼ੋਰ ਮਾਰਦਾ ਇਹ ਦੱਸੋ ਵਨ ਟਾਈਮ ਕਿਹੜਾ ਮੂਰਲਾ ਮਾਰਦਾ ਪਹਿਲਾਂ ਦਾ ਓਕੇ ਤੇ ਜੇ ਇਹਦਾ ਵੀ ਜ਼ੋਰ ਮਾਰਨਾ ਇਹਦਾ ਫਿਰ ਐਕਸਲ ਲੌਕ ਲਾਉਣਾ ਪੈਂਦਾ ਪਰ ਮੋਸਟਲੀ ਜੇ ਕਈ ਵਾਰੀ ਇਹ ਛੱਡ ਜਾਂਦਾ ਕੰਮ ਲੌਕ ਲਾ ਕੇ ਕੰਮ ਚੱਲ ਜਾਂਦਾ ਠੀਕ ਹੈ ਜੇ ਮੂਰਲਾ ਕੰਮ ਛੱਡਣਾ ਡਿਫੈਂਸ ਤੁਸੀਂ ਪਿਛਲੇ ਲੌਕ ਲਾ ਕੇ ਘੁੰਮਦਾ ਕਈ ਵਾਰੀ ਇਹ ਕੰਮ ਛੱਡ ਜਾਂਦੇ ਨੇ ਅੱਛਾ ਲੌਕ ਲਾ ਕੇ ਆ ਸਕਦਾ ਬੰਦਾ ਜਦੋਂ ਉੱਚਾ ਨੀਵਾਂ ਕਈ ਵਾਰੀ ਖੜਾ ਨਾ ਟਰੱਕ ਠੀਕ ਸਲਿੱਪ ਕੱਢਦਾ ਆਹੋ ਆਹੋ ਕਈ ਵਾਰੀ ਹੁੰਦਾ ਵੀ ਟਰੱਕ ਉੱਚਾ ਨੀਵਾਂ ਹੁੰਦਾ ਇੱਕ ਜਗ੍ਹਾ ਘੁੰਮੀ ਜਾਂਦਾ ਜਾਂ ਬਰਫ਼ 'ਚ ਕਈ ਵਾਰੀ ਫਸ ਜਾਂਦਾ ਬਰਾਬਰ ਜ਼ੋਰ ਮਾਰਦੇ ਹਾਂ ਆਹ ਟਾਈਮ ਸੇਮ ਦੋਨੋਂ ਜਿਹੜੇ ਇਹ ਨੇ ਵੀ ਜਦੋਂ ਆਪਾਂ ਨੂੰ ਲੱਗਦਾ ਵੀ ਖਰੇ ਦੋਵੇਂ ਜ਼ੋਰ ਮਾਰਦੇ ਨੇ ਜ਼ੋਰ ਇੱਕ ਟਾਈਮ ਤੇ ਇੱਕੋ ਮਾਰਦਾ ਦੂਜੇ ਦਾ ਆਪਸ਼ਨ ਹੁੰਦਾ ਵਾ ਜੇ ਤੁਸੀਂ ਉਹਨੂੰ ਮਰਾਉਣਾ ਵਾ ਜ਼ੋਰ ਤੇ ਮਾਰ ਲਓ ਵੀ ਜਿੱਥੇ ਤੁਸੀਂ ਫਸੇ ਆ ਜਦੋਂ ਤੁਸੀਂ ਰੋਡ ਤੇ ਆ ਗਏ ਫਿਰ ਤੁਸੀਂ ਬੈਕ ਟੂ ਜਦੇ ਰਾਈਟ ਵੇ ਜਦੋਂ ਤੁਸੀਂ ਨਿਕਲ ਗਏ ਲਾ ਲਓ ਵੀ ਕਿਤੇ ਤੁਹਾਨੂੰ ਮੁਸ਼ਕਲ ਆ ਜਿਵੇਂ ਸਟਕ ਹੋਏ ਉੱਥੋਂ ਨਿਕਲ ਗਏ ਖੱਡੇ ਚੋਂ ਸਨੋਹ ਦੇ ਵਿੱਚੋਂ ਰਾਈਟ ਵੇ ਉਹਨੂੰ ਅਨਲੌਕ ਕਰਨਾ ਨਹੀਂ ਉਹ ਸਾਰੀ ਚੀਜ਼ ਰਗੜ ਦਿੰਦਾ ਵਿੱਚੋਂ ਸੀਲਾ ਸੁਲਾ ਬਾਕੀ ਆਹ ਤਾਂ ਆਪਾਂ ਨੂੰ ਪਤਾ ਹੀ ਵੀ ਇਹ ਹੈਗੀ ਆਪਣੀਆਂ 에어 ਲਾਈਨਾਂ 에어 ਲਾਈਨਾਂ ਬ੍ਰੇਕਾਂ ਦੀਆਂ ਤੇ ਇੱਕ ਵਿੱਚ ਜਿਹੜੀ ਹਰੀ ਵਾਲੀ ਆ ਹਾਂਜੀ ਇਹ ਹੈਗੀ ਆ ਬਿਜਲੀ ਦੀ ਤੇ ਜਿਹੜੀ ਨੀਲੀ ਤੇ ਲਾਲ ਆ ਉਹ ਹੈਗੀ ਆ 에어 ਦੀ ਤੇ ਬਸ ਭਾਜੀ ਮੋਸਟਲੀ ਬੰਦੇ ਨੂੰ ਨੌਲੇਜ ਰੱਖਣੀ ਪੈਂਦੀ ਹੈ ਜੋ ਕੋਈ ਹੈਪਨ ਹੁੰਦਾ ਆਪਣੇ ਦਿਮਾਗ 'ਚ ਰੱਖੋ ਹਾਂ ਕਈ ਵਾਰੀ ਆਪਾਂ ਨੂੰ ਪਾਰਟੀ ਨਹੀਂ ਪਤਾ ਲੱਗਦਾ ਕਿ ਪਾਰਟੀ ਕਿਹੜਾ ਖਰਾਬ ਹੋ ਗਿਆ ਨਾ ਕਿਉਂ ਕਾਰਨ ਕੀ ਆ ਬੰਦੇ ਕਹਿੰਦੇ ਮੈਂ ਟਰੱਕ ਲਾਇਸੈਂਸ ਲੈ ਲਿਆ ਮੈਂ ਡਰਾਈਵਰ ਹਾਂ ਡਰਾਈਵਰ ਤਾਂ ਸਾਰੀ ਉਮਰ ਨਹੀਂ ਮੰਨਦਾ ਬੰਦਾ ਉਹਦੇ ਹੁਣ ਭਾਜੀ ਨੂੰ ਕਿੰਨੇ 16-17 ਸਾਲ ਹੋ ਗਏ ਹਜੇ ਵੀ ਮੈਂ 60-70% ਆ 100% ਮੈਂ ਵੀ ਨਹੀਂ ਹੈਗਾ ਜੇ ਬੰਦਾ ਕਹੇ ਵੀ 17 ਸਾਲ ਹੋ ਗਏ ਬੰਦਾ ਪੂਰਾ ਡਰਾਈਵਰ ਬਣਿਆ ਹੋਇਆ ਇਹ ਤਾਂ ਨਿਤਨ ਜੋ ਚਾਰ ਗੱਲਾਂ ਤੁਹਾਨੂੰ ਪਤਾ ਨੇ ਤੁਸੀਂ ਮੈਨੂੰ ਦੱਸਦਾ ਚਾਰ ਮੈਨੂੰ ਪਤਾ ਮੈਂ ਤੁਹਾਨੂੰ ਦੱਸਦਾ ਬੰਦੇ ਨਾਲ ਇੱਕ ਦੂਜੇ ਨਾਲ ਸਾਂਝੀ ਕਰਦੇ ਆ ਪਰ ਇਹ ਕਾ ਹੁਣ ਨਵੇਂ ਟਰੱਕਾਂ 'ਚ ਆਹ ਬੜੀ ਚੀਜ਼ ਵੇਖਣ ਨੂੰ ਮਿਲਣ ਦੀ ਆਹ ਕੀ ਚੀਜ਼ ਆ ਜਿਹੜੀ ਨੰਬਰ ਪਲੇਟ ਤੇ ਲੱਗੀ ਇਹ ਉਹ ਸੈਂਸਰ ਸਿਸਟਮ ਲਾਇਆ ਮੂਹਰੇ ਡਿਸਟੈਂਸ ਦਾ ਠੀਕ ਹੈ ਜੀ ਜਦੋਂ ਤੁਸੀਂ ਬਾਹਲਾ ਨੇੜੇ ਚਲੇ ਗਏ ਆਟੋਮੈਟਿਕ ਬ੍ਰੇਕਾਂ ਮਾਰ ਦਿੰਦਾ ਇਹ ਭਜਾਇਆ ਟਰੱਕ ਤੁਸੀਂ ਇਹ ਬੇਸਿਕਲੀ ਆ ਜੀ ਇਹ ਹੁਣ ਸੇਫਟੀ ਵਾਸਤੇ ਲਾਇਆ ਜਦੋਂ ਤੁਸੀਂ ਟੂ ਕਲੋਜ਼ ਚਲ ਗਏ ਨਾ ਇਹਦੀ ਕੋਈ ਰੇਂਜ ਹੁੰਦੀ ਹੈ ਕਿ ਅੱਗੇ 10 ਫੁੱਟ ਜਾਂ 15 ਫੁੱਟ ਸਪੀਡ ਵੀ ਦੱਸਦਾ ਵੀ ਕਿੰਨੀ ਇੱਥੇ ਕਿੰਨੇ ਦੀ ਉੱਥੇ ਆ ਗਈ ਜੇ ਇਹਨੇ ਦੇਖਿਆ ਵੀ ਇਹਦੀ ਨੇੜੇ ਇੱਕ ਚੀਜ਼ ਆ ਗਈ ਆ ਤੁਸੀਂ ਬ੍ਰੇਕ ਮਾਰੀ ਨਹੀਂ ਟਰੱਕ ਨੇ ਆਟੋਮੈਟਿਕਲੀ ਬ੍ਰੇਕਾਂ ਮਾਰਦਾ ਇਹਦੇ ਕਰਕੇ ਅੰਦਰ ਇੱਕ ਸਾਊਂਡ ਵੀ ਕਰਦਾ ਸਾਊਂਡ ਵੀ ਲੱਗ ਗਿਆ ਤਾਂ ਜਦੋਂ ਲਾਈਨ ਕ੍ਰਾਸ ਕਰਦੇ ਆ ਸੱਜੇ ਖੱਬੇ ਹਾਂਜੀ ਕਈ ਵਾਰੀ ਬੰਦੇ ਨੂੰ ਨੀਂਦ ਆਉਣ ਲੱਗ ਗਈ ਲਾ ਲਓ ਵੀ ਇਹ ਖੱਬੇ ਸੱਜੇ ਹੁੰਦਾ ਵਾ ਹੱਥ ਘੁੰਮ ਗਿਆ ਉਹ ਅੰਦਰ ਸਾਊਂਡ ਕਰਦਾ ਇਹ ਬੇਸਿਕਲੀ ਪਤਾ ਲੱਗ ਜਾਂਦਾ ਇਹਨੂੰ ਵੀ ਜਿਹੜਾ ਡਰਾਈਵਰ ਉਹਦਾ ਧਿਆਨ ਨਹੀਂ ਹੈਗਾ ਤੇ ਆਪਣੇ ਆਪ ਬ੍ਰੇਕ ਮਾਰ ਦਿੰਦਾ ਹਾਂਜੀ
ਤੇ ਇੱਕ ਗੱਲ ਹੁਣ ਉਹ ਵੀ ਦੱਸਦਾ ਭਾਜੀ, ਹੁਣ ਕਈਆਂ ਨੂੰ ਲੱਗਣਾ ਵੀ ਇਹ ਭਾਜੀ ਕੌਣ ਨੇ, ਮੈਂ ਆਪਣਾ ਆਪਣਾ ਦੱਸ ਦੇਣਾ ਸਾਡਾ ਰਿਲੇਸ਼ਨ ਵੀ ਕੀ ਆ। ਭਾਜੀ ਆ ਜੀ ਮੇਰੇ, ਇਹ ਮੇਰੇ ਸਾਡੂ ਸਾਹਿਬ ਨੇ ਛੋੜੇ, ਤਨਤੇਜ ਸਿੰਘ ਅਟਵਾਲ ਸਾਹਿਬ। ਇਹ ਭਾਜੀ ਸਾਡੂ ਤਾਂ ਕਹਿੰਦੇ ਭਾਜੀ ਹੋ ਆ, ਭਾਜੀ ਹੈ ਤੇ ਮੇਰੇ ਸਾਡੂ ਆ। ਜਿੱਦਾਂ ਆਪਾਂ ਕੰਪਨੀ ਵੀ ਸਾਰੀ ਪ੍ਰਭਾਵ ਰਿਸ਼ਤੇਦਾਰਾਂ ਦੇ ਯਾਰ ਦੋਸਤਾਂ ਦੀ, ਉਹ ਸਾਡੀ ਵੀ ਕੋਈ ਕੰਪਨੀ ਨਹੀਂ ਹੈਗੀ ਜੇ ਅਸੀਂ ਕਹਿੰਦੇ ਵੀ ਸਾਡੀ ਆਪ ਦੀ ਕੰਪਨੀ ਆ, ਸਾਰੇ ਭਰਾਵਾਂ ਦੀ ਉਹ ਜਿਹੜੇ ਬੰਦੇ ਚੱਲਦੇ ਨੇ, ਹਾਂ ਰਿਸ਼ਤੇਦਾਰ ਬੰਦੇ ਜਿਹੜੇ ਚੱਲ ਰਹੇ ਨੇ ਉਹਨਾਂ ਦੀ ਉਹ ਸਾਡਾ ਸੀ। ਚਲੋ ਆਪਾਂ ਆਸਰਾ ਨਾ ਕੋਈ ਕਿਸੇ ਚੀਜ਼ ਚ ਵੀ ਲੋੜ ਪੈਂਦੀ ਭਾਜੀ, ਦੁੱਖ ਦੁੱਖ ਸੁੱਖ ਸਾਡੇ ਨਾਲ ਖੜਦੇ ਨੇ। ਤੇ ਇੱਕ ਗੱਲ ਹੋਰ ਜਿਹਨੂੰ ਭਾਜੀ ਤੇ ਮੈਨੂੰ ਬਹੁਤ ਜ਼ਿਆਦਾ ਮਾਣ ਆ ਤਿੰਨਾਂ ਭਰਾਵਾਂ ਦੇ, ਇਹ ਜਿੱਦਾਂ ਮੈਂ ਨਾ ਰੋਡਾ ਭੁੱਡਾ, ਇਹ ਭਾਜੀ ਵੀ ਇੱਦਾਂ ਹੀ ਹੁੰਦੇ ਆ ਤੋਂ 2 ਸਾਲ ਪਹਿਲਾਂ ਭਾਈ, ਡੇਢ 2 ਸਾਲ ਪਹਿਲਾਂ। ਆਹੋ ਤੇ ਬਸ ਮਹਾਰਾਜ ਨੇ ਆਪੇ ਕਿਰਪਾ ਕੀਤੀ, ਮਹਾਰਾਜ ਨੇ ਕਿਰਪਾ ਕਰਤੀ ਤੇ ਉਦਾਂ ਵੀ ਹੁਣ ਆਇਆ ਜੀ, ਹੁਣ ਨੂੰਹ ਵਾਲੇ ਹੋ ਗਏ, ਉਦਾਂ ਵੱਡਾ ਹੋ ਗਿਆ। ਹਾਂਜੀ ਹਾਂਜੀ, ਵਾਲੇ ਸੀ ਕਹਿ ਕੇ ਨਹੀਂ ਹੁਣ ਵਾਲੀ ਭਾਜੀ ਹੁਣਾਂ ਨੇ ਨਾ ਪੂਰੇ ਆਪਣੇ ਸਰੂਪ 'ਚ ਆ ਗਏ ਨੇ, ਤੇ ਰੱਬ ਮੇਰੇ ਹਿਸਾਬ ਨਾਲ ਜਦੋਂ ਦੇ ਆਏ ਭਾਜੀ ਉਦੋਂ ਦੇ ਕੰਮ 'ਚ ਵੀ ਵਾਧਾ ਪਿਆ ਹਨਾ। ਬਸ ਹਾਂਜੀ ਹਾਂਜੀ, ਤੇ ਚਲੋ ਆਪਾਂ ਫਿਰ ਵੀਡੀਓ ਨੂੰ ਕਰਦੇ ਇੱਥੇ ਐਂਡ, ਤੇ ਹੋਪਫੁਲੀ ਹਨਾ ਵੀ ਤੁਹਾਨੂੰ ਇੰਜਣ ਬਾਰੇ, ਹੁਣ ਟਰੱਕ ਦੇ ਅੰਦਰੋਂ ਦੇ ਸਾਰਿਆਂ ਨੂੰ ਪਤਾ ਹੀ ਆ, ਨੈਕਸਟ ਟਾਈਮ ਹੋਰ ਨੌਲੇਜ ਜੋ ਵੀ ਇੰਜਣ ਦੀ ਉਹ ਹੋਰ। ਆਹੋ ਨੈਕਸਟ ਟਾਈਮ ਆਪਾਂ ਜੇ ਮਾੜੀ ਮਿੱਟੀ ਵਿੱਚ ਕੋਈ ਗੱਲਾਂ ਰਹਿ ਗਈਆਂ ਨੇ ਆਪਾਂ ਨੈਕਸਟ ਵੀਡੀਓ 'ਚ ਕਵਰ ਕਰਾਂਗੇ, ਤੇ ਚਲੋ ਵੀਡੀਓ ਨੂੰ ਇੱਥੇ ਕਰਦੇ ਐਂਡ, ਤੇ ਜੋ ਵੀ ਤੁਹਾਡੇ ਵਿਚਾਰ ਹੈ ਆਪਣੇ ਹਨਾ ਕਮੈਂਟਸ ਦੇ ਵਿੱਚ ਜ਼ਰੂਰ ਦਿਓ, ਅਤੇ ਤੁਹਾਡਾ ਫੀਡਬੈਕ ਹਨਾ ਇਹਦੇ ਨਾਲ ਹੀ ਆਪਾਂ ਨੂੰ ਹੋਰ ਜ਼ਿਆਦਾ ਉਤਸ਼ਾਹ ਮਿਲਦਾ ਅਤੇ ਆਪਾਂ ਹੋਰ ਜ਼ਿਆਦਾ ਵੀਡੀਓਜ਼ ਬਣਾਉਂਦੇ ਹਾਂ। ਅਤੇ ਮਿਲਾਂਗੇ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ, ਟਿਲ ਦੈਨ ਗੋਡ ਬਲੈਸ ਯੂ, ਟੇਕ ਕੇਅਰ ਅਤੇ ਰੱਬ ਰਾਖਾ ਜੀ, ਅਤੇ ਚੰਗਾ ਭਾਈ ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਈ।